श्री हर गोबिंद शुभ सुमत प्रकाशक, श्री हर राय नमो कर जोरी, नमो कर जोरी। गुरु हर कृष्ण मनाए बहोरी, गुरु तेग बहादुर परम केर पाला, वाहिगुरु परम केर पाला। श्री गुरु गोबिंद सिंह विशाला, तरों धरा पर पुन पुन शीशा, पुन पुन शीशा। बंदों बार बार जगदीशा, जिसमें है अमृत ज्ञान है माणक भगत बैराग। श्री गुरु ग्रंथ साहिब उदद बंदों कर अनुराग, एक अंकारा सतगुरु तेह प्रसाद सच होए। वाहिगुरु जी की फतेह बिघन विनाशन सोए। हाँ जी, दोहरा सुन वजीर पाख्यो कहा, मोहे प्रताप कटाए। जे सो वद्यो विरोध बहो, तिसके किम टिग जाए। सुन वजीर पाखियो कहा। गरीब नवाज सच्चे पातशाह अंतरजामी सुखां दे सागर, वाहेगुरु अकाल पुरख जी दे सरगुण स्वरूप, दासां गरीबां सिखां सेवकां साढ़े सारियां दी इज्जत पत रखण वाले, दया करन वाले, रहमतां बख्शिशां करन वाले, धन धन सतगुरु जी, गरीब नवाज जी, सच्चे पातशाह जी, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। सतगुरां दी पवित्र पावन हाजरी विच सुभाए मान गुरु प्यारी, गुरु सवारी, साध संगत जीओ, बड़े ही प्यार नाल दोवें हथ जोड़ के गज के फतेह बुलाइए जी। वाहिगुरु जी का खालसा, वाहिगुरु जी की फतेह। लड़ीवार कथा कलगीधर सच्चे पातशाह, बाजां वाले, तख्तां वाले, फौजां वाले, धन धन श्री गुरु गोबिंद सिंह साहिब जी महाराज जी दी आप जी सरवण कर रहे हो। सतगुरु जी श्री आनंदपुर साहब जी की धरती दे उत्ते बैठ के आए हुए जगियासुआ गुरमुखा नू दर्शन दीदारे बख्शदे हन, और सतगुरु जी उन्हां नू नाम की दात बख्शदे हन, प्रेमा भगती की दात बख्शिश करते हैं। आप जी ने सरवण किया। वजीर जदों भीम चंद दे कोल वापस गया, उन्हें भीम चंद नू, वाहिगुरु वकील जी, उन्हें भीम चंद नू दसिया बे गुरु जी ने ना कर दिती है। भीम चंद बहुत गुस्से में आया जी, गुस्से में आ के उन्हें बहुत ऊल जलूल सच्चे पातशाह जी के बारे बचन किए जी, ऊल जलूल गल्लां कीतियां, क्योंकि ये जिहड़ा हंकार है ना जी, ये ना सुनने वास्ते मतलब कि राजी नहीं हुंदा जी, राजी नहीं हुंदा। कल मंजी साहब हुक्मनामा जदों आया सी ते उहदे विच शराब दा जिक्र आया सी, एक शराब बंदा मूँह दे नाल पी लैंदा जी, एक हैगी अंदरे अंदर पैदा हुंदी जी, अंदरे अंदर पैदा हुंदी जी। हाँ जी, ओ की है, दो शराबां दा जिक्र कीता, एक काम दी शराब है, दूजी हंकार दी शराब है जी। ये बंदे दे अंदरे अंदर पैदा हुंदी जी, अंदरे अंदर जी।
ਬਾਹਰੋਂ ਕੋਈ ਕਵੇ ਮੈਂ ਨਹੀਂ ਪੀਂਦਾ, ਪਰ ਜਿਹੜਾ ਹੰਕਾਰ ਕਰਦਾ ਉਹ ਵੀ ਪੀਂਦਾ ਹੈ ਸਾਧ ਸੰਗਤ ਜੀ। ਗੁਰੂ ਨਾਨਕ ਸਾਹਿਬ ਜੀ ਨੇ ਬੜੀ ਖੋਲ੍ਹ ਕੇ ਇਹ ਗੱਲ ਦੱਸੀ, ਭਾਵ ਸ਼ਰਾਬ ਤੋਂ ਭਾਵ ਹੈ ਨਸ਼ਾ, ਨਸ਼ਾ ਹੰਕਾਰ ਇੱਕ ਨਸ਼ਾ ਹੈਗਾ ਸਾਧ ਸੰਗਤ ਜੀ। ਇਹ ਨਸ਼ਾ ਬਾਹਰੀ ਸ਼ਰਾਬ ਨਾਲੋਂ ਕਿਤੇ ਵੱਧ ਖਤਰਨਾਕ ਹੈਗਾ ਜੀ, ਬੰਦੇ ਦਾ ਪਤਨ ਕਰਾ ਦਿੰਦਾ ਜੀ, ਪਤਨ ਜੀ। ਭੇਮ ਚੰਦ ਨੂੰ ਇਹ ਨਸ਼ਾ ਹੋ ਗਿਆ। ਭੇਮ ਚੰਦ ਨੇ ਬਹੁਤ ਜ਼ਿਆਦਾ ਮਾੜੇ ਬਚਨ ਸਤਿਗੁਰੂ ਜੀ ਨੂੰ ਬੋਲੇ ਜੀ, ਵੀ ਹੁਣ ਵੇਖਾਂਗਾ ਮੈਂ ਵੀ ਅਨੰਦਪੁਰ ਵਿੱਚ ਰਹਿਣਗੇ ਕਿਵੇਂ, ਮੈਂ ਹਮਲਾ ਕਰ ਦਿਆਂਗਾ, ਮੈਂ ਇਸ ਤਰ੍ਹਾਂ ਕਰ ਦਿਆਂਗਾ, ਮੈਂ ਉਸ ਤਰ੍ਹਾਂ ਕਰ ਦਿਆਂਗਾ। ਤੁਸੀਂ ਸਾਰੀਆਂ ਗੱਲਾਂ ਸੁਣੀਆਂ ਜੀ। ਆਪਣੇ ਮੰਤਰੀ ਸੱਦੇ, ਆਪਣੇ ਉਹਨੇ ਸਲਾਹਕਾਰ ਸੱਦੇ ਵੀ ਹੁਣ ਸਲਾਹ ਦਿਓ। ਮੰਤਰੀਆਂ ਨੇ, ਸਲਾਹਕਾਰਾਂ ਨੇ ਉਹਨੂੰ ਸਲਾਹ ਦਿੱਤੀ ਵੀ ਗੁਰੂ ਜੀ ਬਹੁਤ ਵੱਡੇ ਨੇ ਅਤੇ ਛੱਡ ਖੜਾ ਹਾਥੀ ਨੂੰ, ਹਾਥੀ ਦਾ ਇੱਕ ਹਾਥੀ ਤੋਂ ਬਗੈਰ ਕਿਹੜਾ ਤੇਰਾ ਕੋਈ ਕੰਮ ਅੜ ਰਿਹਾ। ਬੜਾ ਸਮਝਾਇਆ ਉਹਨਾਂ ਨੇ, ਸਲਾਹ ਦਿੱਤੀ ਹੈ, ਪਰ ਭੀਮ ਚੰਦ ਨਹੀਂ ਮੰਨਿਆ ਜੀ। ਨਾਲੇ ਸਲਾਹ ਵੀ ਲੈ ਲਈ ਅਤੇ ਜੇ ਸਲਾਹ ਦਿੱਤੀ ਤਾਂ ਮੰਨੀ ਵੀ ਨਹੀਂ ਜੀ। ਆਖੋ ਵਾਹਿਗੁਰੂ। ਉਹ ਹੰਕਾਰ ਇੰਨਾ ਸੀਗਾ ਵੀ ਉਹਨੇ ਮੰਨਣ ਹੀ ਨਹੀਂ ਦਿੱਤੀ ਜੀ, ਉਹਨੇ ਸਲਾਹ ਨਹੀਂ ਮੰਨਣ ਦਿੱਤੀ। ਫਿਰ ਤੁਸੀਂ ਸੁਣਿਆ ਵੀ ਉਹਨੇ ਕਿੱਥੋਂ ਕਿੱਥੋਂ ਤੱਕ ਗੱਲਾਂ ਕੀਤੀਆਂ ਜੀ, ਬੜੀਆਂ ਊਲ ਜਲੂਲ ਗੱਲਾਂ ਕੀਤੀਆਂ, ਬਹੁਤ ਗੱਲਾਂ ਕੀਤੀਆਂ, ਪਰ ਬੰਦਾ ਕੀ ਕਰੇ ਜੀ। ਭਾਈ ਸੰਤੋਖ ਸਿੰਘ ਜੀ ਕਹਿੰਦੇ ਉਹ ਵਜ਼ੀਰ ਨੇ, ਸਲਾਹਕਾਰਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ ਹੈ, ਉਹਨਾਂ ਦੇ ਅੰਦਰ ਮਹਿਮਾ ਵੱਸ ਗਈ। ਉਹ ਕਹਿ ਰਹੇ ਆ ਵੀ ਰਾਜਾ ਜੀ, ਬੜੇ ਵੱਡੇ ਭਾਗ ਮਹਾਰਾਜ ਨੇ ਸਾਡੇ ਇਲਾਕੇ ਵਿੱਚ ਆ ਕੇ ਚਰਨ ਪਾਏ ਹੈ। ਭੀਮ ਚੰਦ ਨੇ ਬਾਕੀਆਂ ਨੂੰ ਦਰਸ਼ਨ ਕਰਾਏ ਹੈ। ਭੀਮ ਚੰਦ ਦੇ ਅੰਦਰ ਆਪ ਵਿੱਚ ਵੀ ਸ਼ਰਧਾ ਸੀ, ਪਰ ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ, ਫਿਰ ਆਖੋ ਵਾਹਿਗੁਰੂ ਵਾਹਿਗੁਰੂ। ਜੰਤ ਵਿਚਾਰਾ ਕੀ ਹੈ, ਬੰਦਾ ਵਿਚਾਰਾ ਕੀ ਹੈਗਾ ਜਦੋਂ ਰੱਬ ਹੀ ਭੁਲਾ ਦੇਵੇ ਜੀ, ਰੱਬ ਹੀ ਭੁਲਾ ਦੇਵੇ, ਪਿੱਛੋਂ ਹੀ ਖੇਡ ਵਰਤ ਜਾਵੇ। ਉਹਨੇ ਗੱਲ ਹੀ ਨਹੀਂ ਮੰਨੀ ਜੀ। ਭਾਈ ਸੰਤੋਖ ਸਿੰਘ ਜੀ ਨੇ ਪ੍ਰਮਾਣ ਦਿੱਤਾ, ਕਹਿੰਦੇ ਜਿਵੇਂ ਥਿੰਦੇ ਵਾਲਾ ਭਾਂਡਾ ਹੁੰਦਾ ਜੀ, ਘੜਾ ਲਿਖਿਆ ਜੀ, ਥਿੰਦੇ ਵਾਲਾ ਭਾਂਡਾ ਹੋਵੇ, ਘੜਾ ਹੋਵੇ, ਉਹਦੇ ਉੱਤੇ ਕੋਈ ਪਾਣੀ ਦੀ ਬੂੰਦ ਪਾਵੇ ਤਾਂ ਪਾਣੀ ਟਿਕਦਾ ਨਹੀਂ, ਬੂੰਦ ਥੱਲੇ ਡਿੱਗ ਜਾਂਦੀ ਜੀ। ਇਸੇ ਤਰ੍ਹਾਂ ਹੰਕਾਰੀ ਬੰਦੇ ਨੇ ਸਾਧ ਸੰਗਤ ਜੀ, ਗੁਰੂ ਜੀ ਦੀ ਮਹਿਮਾ ਉਹਨਾਂ ਦੇ ਹਿਰਦੇ 'ਚ ਵੱਸਦੀ ਨਹੀਂ, ਅੱਗੋਂ ਲੰਘ ਅੱਗੇ ਲੰਘ ਜਾਂਦੀ ਜੀ। ਕੰਨ ਵਿੱਚ ਗੁਰੂ ਜੀ ਦੀ ਮਹਿਮਾ ਪੈਂਦੀ ਤਾਂ ਹੈ, ਪਰ ਇੱਧਰੋਂ ਨਿਕਲ ਜਾਂਦੀ ਹੈ। ਹੰਕਾਰੀ ਬੰਦੇ ਦੇ ਅੰਦਰ ਥਾਂ ਹੀ ਨਹੀਂ ਹੈਗੀ, ਜਿਵੇਂ ਬੂੰਦ ਤਿਲਕ ਕੇ ਥੱਲੇ ਡਿੱਗ ਜਾਂਦੀ ਹੈ, ਉਵੇਂ ਉਹਨਾਂ ਦੇ ਉੱਤੇ ਕੋਈ ਵੀ ਉਪਦੇਸ਼ ਕੰਮ ਨਹੀਂ ਕਰਦਾ ਜੀ, ਕੰਮ ਨਹੀਂ ਕਰਦਾ। ਫਿਰ ਸਿਆਣੇ ਕੀ ਕਰਦੇ ਜੀ, ਉਸ ਥਿੰਦਿਆਈ ਨੂੰ ਪਹਿਲਾਂ ਮਾਂਜਦੇ ਆ ਅਤੇ ਫਿਰ ਉਹਦੇ 'ਚ ਪਾਣੀ ਟਿੱਕਦਾ ਜੀ। ਬਸ ਇਸੇ ਤਰ੍ਹਾਂ ਗੁਰੂ ਸਾਹਿਬ ਪਹਿਲਾਂ ਉਸ ਹਉਮੇ ਨੂੰ ਬੰਦੇ ਦੇ ਅੰਦਰੋਂ ਕੱਢਦੇ ਆ ਜੀ, ਫਿਰ ਉਹ ਉਪਦੇਸ਼ ਜਿਹਦਾ ਘੜੇ ਉੱਤੇ ਤੁਸੀਂ ਬੂੰਦਾਂ ਪਾਓ, ਫਿਰ ਉਹ ਮਿੱਟੀ ਦੇ ਵਿੱਚ ਜਰਨ ਲੱਗ ਪੈਂਦੀਆਂ ਜੀ। ਸਰੀਰ ਕੀ ਹੈ, ਇਹ ਵੀ ਮਿੱਟੀ ਦਾ ਘੜਾ ਹੈ, ਫਿਰ ਗੁਰੂ ਦਾ ਉਪਦੇਸ਼, ਗੁਰੂ ਦੀ ਬਾਣੀ ਜਿਹੜੀ ਹੈ ਉਹ ਸਾਡੇ ਹਿਰਦੇ ਵਿੱਚ ਵੱਸਣ ਲੱਗ ਪੈਂਦੀ ਹੈ। ਪਿਆਰ ਨਾਲ ਗੱਜ ਕੇ ਕਹੋ ਵਾਹਿਗੁਰੂ ਵਾਹਿਗੁਰੂ। ਸੋ ਬੰਦੇ ਦੇ ਵੱਸ ਕੁਝ ਨਹੀਂ ਹੈਗਾ ਸੰਗਤ ਜੀ, ਜੇ ਪਿੱਛੋਂ ਖੇਡ ਘੁੰਮ ਗਈ ਨਾ ਜੀ, ਬੰਦੇ ਦੇ ਵੱਸ ਕੁਛ ਨਹੀਂ ਹੈਗਾ। ਇਸ ਕਰਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਸੱਚੇ ਪਾਤਸ਼ਾਹ ਚੰਗੇ ਹਾਂ ਮੰਦੇ ਹਾਂ, ਇਹ ਸਭ ਜੀਵਾਂ ਨੂੰ ਰੋਲ ਤੁਸੀਂ ਦਿੱਤੇ ਹੈ, ਸਾਨੂੰ ਚੰਗਾ ਰੋਲ ਹੀ ਦਿਓ ਮਹਾਰਾਜ, ਸਾਨੂੰ ਚੰਗਾ ਰੋਲ ਦਿਓ। ਚੇਤਾ ਰੱਖਿਓ, ਰੋਲ ਦੀ ਇੰਨੀ ਖੇਡ ਹੈ ਵੀ ਫਿਲਮ ਬਣਾਉਣ ਵਾਲਾ ਜਿਹੜਾ ਜੀ, ਫਿਲਮ ਬਣਾਉਣ ਵਾਲਾ, ਇੱਕ ਬੰਦੇ ਨੂੰ ਉਹਨੇ ਹੀਰੋ ਦਾ ਰੋਲ ਦਿੱਤਾ, ਇੱਕ ਬੰਦੇ ਨੂੰ ਉਹਨੇ ਵਿਲਨ ਦਾ ਰੋਲ ਦਿੱਤਾ, ਪਰ ਦੁਨੀਆ ਜ਼ਿਆਦਾ ਉਪਾਸ਼ਕ ਹੀਰੋ ਦੇ ਰੋਲ ਵਾਲੀ ਹੁੰਦੀ ਹੈ ਜੀ। ਵਿਲਨ ਨੂੰ ਸੱਚੀ ਉਹ ਸੱਚੀ ਮੁੱਚੀ ਦੀ ਜ਼ਿੰਦਗੀ 'ਚ ਭਾਵੇਂ ਨਾ ਵੀ ਵਿਲਨ ਹੋਵੇ ਜੀ,
ਪਰ ਲੋਕ ਉਹਨੂੰ ਵਿਲਨ ਹੀ ਮੰਨਦੇ ਜੀ, ਵਿਲਨ ਮੰਨਦੇ ਜੀ। ਇੱਕ ਨਾਇਕ ਹੁੰਦਾ, ਇੱਕ ਖਲ ਨਾਇਕ ਹੁੰਦਾ ਜੀ, ਮੂਰਖ ਨਾਇਕ ਹੁੰਦਾ ਜੀ। ਇਹ ਵਾਹਿਗੁਰੂ ਦੇ ਹੱਥ ਵੱਸ ਹੈ ਕਿਹਨੂੰ ਕਿਹੜੀ ਖੇਡ ਦੇਣੀ ਹੈ ਜੀ, ਕਿਹਨੂੰ ਕਿਹੜਾ ਰੋਲ ਦੇਣਾ, ਇਹ ਮੇਰੇ ਵਾਹਿਗੁਰੂ ਦੇ ਹੱਥ ਵਿੱਚ ਹੈ। ਸਾਰਾ ਸੰਸਾਰ ਇੱਕ ਫਿਲਮ ਹੈ ਔਰ ਇਹਦੇ ਵਿੱਚ ਹਰ ਇੱਕ ਨੂੰ ਰੋਲ ਦਿੱਤੇ ਹੋਏ ਸਾਧ ਜੀ। ਔਰ ਇਹਦਾ ਪ੍ਰੋਡਿਊਸਰ ਕੌਣ ਹੈ, ਇਸ ਫਿਲਮ ਨੂੰ ਬਣਾਉਣ ਵਾਲਾ ਕੌਣ ਹੈ, ਇਹਦਾ ਕਰਤਾ ਕੌਣ ਹੈ, ਉਹਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਲਿਖਦੇ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਰਤਾ ਪੁਰਖ ਦੇ ਰੂਪ ਨੇ, ਇੱਕ ਰੂਪ ਨੇ। ਹੁਣ ਆਪਾਂ ਅੱਗੋਂ ਕਥਾ ਸੁਣੀਏ ਸਾਰੇ। ਭੀਮ ਚੰਦ ਦੇ ਅੰਦਰ ਦਾ ਹੰਕਾਰ, ਅੰਦਰ ਦੀ ਹਉਮੈ ਉਹਨੂੰ ਕਿੱਥੋਂ ਤੱਕ ਨੀਵਾਂ ਸੁੱਟਦੀ ਹੈ, ਉਹ ਹੁਣ ਆਪਾਂ ਬਚਨ ਸਰਵਣ ਕਰੀਏ। ਇਸ ਕਥਾ ਤੋਂ ਸਿੱਖਿਆ ਵੀ ਮਿਲਦੀ ਜੀ। ਪਤਾ ਕੀ ਜੀ, ਜਿਸ ਬੰਦੇ ਦੇ ਅੰਦਰ ਹਉਮੈ ਆ ਜਾਏ ਨਾ ਜੀ, ਉਹਨੂੰ ਕਦੀ ਦੂਜੇ ਦਾ ਗੁਣ ਨਹੀਂ ਵੇਖਦਾ ਜੀ। ਜਿਹਦੇ ਨਾਲ ਵੈਰ ਹੋ ਗਿਆ ਜੀ, ਉਹਨੂੰ ਉਹਦਾ ਗੁਣ ਨਹੀਂ ਵੇਖਣਾ, ਉਹਨੂੰ ਉਹਦੇ ਔਗੁਣ ਹੀ ਵੇਖਣੇ ਸਾਧ ਸੰਗਤ ਜੀ, ਔਗੁਣ ਹੀ ਵੇਖਣੇ। ਅੱਛਾ, ਫਿਰ ਉਹ ਉਹਨਾਂ ਵਿੱਚ ਵੀ ਔਗੁਣ ਲੱਭਣ ਲੱਗ ਪੈਂਦਾ ਜਿਨ੍ਹਾਂ 'ਚ ਔਗੁਣ ਹੈ ਹੀ ਕੋਈ ਨਹੀਂ ਜੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਿੱਚ ਕੋਈ ਵੀ ਔਗੁਣ ਨਹੀਂ ਹੈਗਾ ਜੀ, ਪਰ ਭੀਮ ਚੰਦ ਨੇ ਉਹਨਾਂ ਵਿੱਚੋਂ ਵੀ ਔਗੁਣ ਕੱਢ ਲੈਣੇ ਜੀ। ਸੋ ਆਓ ਹੁਣ ਬੜੇ ਪਿਆਰ ਨਾਲ ਕਥਾ ਸੁਣੀਏ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਸੁਣ ਵਜ਼ੀਰ ਪਾਖਿਓ ਕਹਾ, ਮੋਹੇ ਪ੍ਰਤਾਪ ਘਟਾਏ। ਉਹ ਸਾਰੇ ਉੱਥੇ ਬੈਠੇ ਸੀਗੇ। ਭੀਮ ਚੰਦ ਵਜ਼ੀਰ ਨੂੰ ਕਹਿਣ ਲੱਗਾ ਵੀ ਵਜ਼ੀਰ ਤੂੰ ਕੀ ਕਹਿ ਰਿਹਾ, ਕਿਉਂਕਿ ਵਜ਼ੀਰ ਨੇ ਮਹਾਰਾਜ ਦੀ ਸਿਫਤ ਕੀਤੀ। ਕਹਿਣ ਲੱਗਾ ਇਹ ਤੂੰ ਕੀ ਕਹਿ ਰਿਹਾ, ਤੂੰ ਮੇਰਾ ਪ੍ਰਤਾਪ ਘਟਾ ਦਿੱਤਾ ਮਹਾਰਾਜ ਅੱਗੇ, ਵੀ ਮੇਰਾ ਕੋਈ ਪ੍ਰਤਾਪ ਨਹੀਂ ਹੈਗਾ। ਕਹਿੰਦਾ ਹਾਂਜੀ, ਜੇ ਸੋ ਵਧਿਓ ਵਿਰੋਧ ਬਹੋ, ਕਿਸ ਕੇ ਕਿਮ ਢਿੱਗ ਜਾਏ। ਤੁਸੀਂ ਕਹਿੰਦੇ ਹੋ ਅਨੰਦਪੁਰ ਸਾਹਿਬ ਚੱਲੋ, ਅਨੰਦਪੁਰ ਜਾ ਕੇ ਗੁਰੂ ਜੀ ਦੇ ਕੋਲ ਚੱਲੋ, ਜਿਹਦਾ ਮੇਰੇ ਨਾਲ ਵਿਰੋਧ ਹੈਗਾ, ਮੈਂ ਜਿਹਦੇ ਨਾਲ ਵਿਰੋਧ ਕਰਦਾ ਮੈਂ ਕਿਉਂ ਉਹਦੇ ਕੋਲ ਜਾਵਾਂ। ਆਖੋ ਵਾਹਿਗੁਰੂ, ਗੱਜ ਕੇ ਆਖੋ। ਸੰਗਤ ਜੀ, ਇਹ ਕਥਾ ਵਿਚਾਰਦਿਆਂ ਵਿਚਾਰਦਿਆਂ ਆਪਾਂ ਦੋ ਚਾਰ ਸੰਸਾਰੀ ਗੱਲਾਂ ਵੀ ਕਰ ਲੈਂਦੇ, ਚਲੋ ਕੋਈ ਨਹੀਂ। ਤੁਹਾਡਾ ਕਿਸੇ ਦੇ ਨਾਲ ਮਨ ਮੁਤਾਬ ਪੈਦਾ ਹੋ ਗਿਆ ਜੀ, ਚਲੋ ਇਹ ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਤਾਂ ਉਹਨੂੰ ਕੁਝ ਵੀ ਨਹੀਂ ਕਿਹਾ ਜੀ, ਇਹ ਤਾਂ ਭੀਮ ਚੰਦ ਹੀ ਆਪਣੇ ਵੱਲੋਂ ਵਿਰੋਧ ਬਣਾਈ ਬੈਠਾ, ਮਹਾਰਾਜ ਨੇ ਤਾਂ ਕੁਝ ਨਹੀਂ ਕਿਹਾ ਜੇ। ਪਰ ਬਾਹਰੀ ਤੌਰ 'ਤੇ ਤੁਹਾਡਾ ਕਿਸੇ ਨਾਲ ਮਨ ਮੁਤਾਬ ਹੋ ਗਿਆ, ਗੁਰਮੁਖੋ ਉਸ ਮਨ ਮੁਤਾਬ ਵਿੱਚ ਸਮਾਂ ਨਾ ਪੈਣ ਦਿਓ, ਕੋਸ਼ਿਸ਼ ਕਰੋ ਛੇਤੀ ਉਹਦੇ ਤੱਕ ਪਹੁੰਚ ਕੇ ਉਹ ਮਨ ਮੁਤਾਬ ਦੂਰ ਕਰ ਦਿਓ, ਨਹੀਂ ਤਾਂ ਫਿਰ ਉਹ ਮਨ ਮੁਤਾਬ ਕਈ ਵਾਰੀ ਦੁਸ਼ਮਣੀ ਵਿੱਚ ਵੀ ਬਦਲ ਜਾਂਦਾ ਜੀ। ਨਿੱਕੀ ਜੀ ਗੱਲ ਤੋਂ ਕੰਮ ਸ਼ੁਰੂ ਹੁੰਦਾ ਅਤੇ ਕਈ ਵਾਰੀ ਉਹ ਮਨ ਮੁਤਾਬ ਦੁਸ਼ਮਣੀ ਵਿੱਚ ਬਦਲ ਜਾਂਦਾ ਜੀ। ਇਹ ਕਹਿੰਦਾ ਮੈਂ ਕਿਉਂ ਉਹਦੇ ਕੋਲ ਜਾ, ਬਸ ਇਹ ਗੱਲ ਵਿਗਾੜਦੀ ਬੰਦੇ ਨੂੰ ਜੀ, ਕਹਿੰਦਾ ਮੈਂ ਮਹਾਰਾਜ ਦੇ ਕੋਲ ਕਿਉਂ ਜਾਵਾਂ। ਹਾਂਜੀ, ਚੌਪਈ ਹਮ ਠਾਕੁਰ ਕੀ ਭਗਤ ਕਰਨ ਤੇ, ਕਹਿੰਦਾ ਅਸੀਂ ਠਾਕੁਰ ਦੀ ਭਗਤ ਕਰਦੇ ਹਾਂ, ਭਾਵ ਅਸੀਂ ਤਾਂ ਹਿੰਦੂ ਹਾਂ, ਅਸੀਂ ਠਾਕੁਰਾਂ ਨੂੰ ਮੰਨਦੇ ਹਾਂ। ਪ੍ਰਭ ਪ੍ਰਤਿਮਾ ਕੋ ਨਿਤ ਅਰਚੰਤੇ, ਵੀ ਮੈਂ ਤਾਂ ਠਾਕੁਰਾਂ ਦੀ ਮੂਰਤੀ ਨੂੰ ਮੰਨਦਾ, ਕਹਿੰਦਾ ਉਹਨਾਂ ਦੀ ਪੂਜਾ ਕਰਦਾ ਵਾਂ। ਹਾਂਜੀ, ਜੇ ਸੈਲਨ ਕੀ ਸਭ ਠਕੁਰਾਈ, ਤੇ ਫਿਰ ਪਹਾੜਾਂ ਦੀ ਮਾਲਕੀ ਮੇਰੇ ਕੋਲ ਹੈ। ਹਾਂਜੀ, ਪੂਜੈ ਸਾਲ ਗ੍ਰਾਮ ਸਦਾਈ, ਤੇ ਇਹ ਪਹਾੜੀ ਜਿੰਨੇ ਵੀ ਆ ਸਾਨੂੰ ਮੰਨਣ ਵਾਲੇ, ਇਹ ਸਾਰੇ ਸਾਲ ਗ੍ਰਾਮ ਨੂੰ ਮੰਨਦੇ ਆ, ਠਾਕੁਰਾਂ ਨੂੰ ਮੰਨਦੇ ਆ। ਰਾਜਪੂਤ ਹਮ ਵੰਸ਼ ਵਡੇਰੇ, ਉਤੋਂ ਮੈਂ ਰਾਜਪੂਤ ਹਾਂ, ਮੇਰੀ ਵੰਸ਼ ਵੱਡੀ ਹੈ। ਰਹੇ ਸਦੀਵ ਮੂਰਤਨ ਚੇਰੇ, ਤੇ ਆਪਾਂ ਤੇ ਮੂਰਤੀਆਂ ਨੂੰ ਹੀ ਮੰਨਦੇ ਰਹੇ ਹਾਂ, ਮੂਰਤੀਆਂ ਦੀ ਅਸੀਂ ਪੂਜਾ ਕਰਦੇ ਰਹੇ ਹਾਂ।
ਤਿਸਕੋ ਤਜ ਅਬ ਨਰ ਤਨ ਪਾਸ। ਵੀ ਹੁਣ ਮੈਂ ਉਹਨਾਂ ਨੂੰ ਛੱਡ ਕੇ ਇੱਕ ਮਨੁੱਖ ਦੇ ਕੋਲ ਜਾਵਾਂ। ਆਖੋ ਵਾਹਿਗੁਰੂ ਵਾਹਿਗੁਰੂ। ਕੌਣ ਦੱਸੇ? ਉਹ ਮਨੁੱਖ ਨਹੀਂ, ਉਹ ਤਾਂ ਆਪ ਪਰਮੇਸ਼ਰ ਦਾ ਰੂਪ ਹਨ। ਹਾਂਜੀ, ਜਾਇ ਕਰੇ ਥਿਰ ਹਵੈ ਅਰਦਾਸ। ਵੀ ਮੈਂ ਹੁਣ ਉਹਨਾਂ ਦੇ ਅੱਗੇ ਜਾ ਕੇ ਹੱਥ ਜੋੜ ਜੋੜ ਕੇ ਅਰਦਾਸਾਂ ਕਰਾਂ। ਵੇਖ ਲਓ, ਪਹਿਲਾਂ ਵੀ ਤਾਂ ਗਿਆ ਹੀ ਸੀ, ਥੋੜ੍ਹੇ ਦਿਨ ਪਹਿਲਾਂ ਵੀ ਤਾਂ ਗਿਆ ਵਾ, ਹਾਥੀ ਵੇਖ ਕੇ ਆਇਆ ਵਾ। ਉਦੋਂ ਨਹੀਂ ਮਨ ਵਿੱਚ ਆਇਆ ਵੀ ਮੈਂ ਤਾਂ ਠਾਕਰਾਂ ਨੂੰ ਮੰਨਦਾ, ਹੁਣ ਮਨ ਵਿੱਚ ਇਹ ਗੱਲਾਂ ਆ ਗਈਆਂ ਜੀ। ਆਖੋ ਵਾਹਿਗੁਰੂ। ਉਹ ਮਤਲਬ ਜਦੋਂ ਸਮਾਂ ਘੁੰਮਣਾ ਹੋਵੇ ਜੀ, ਵਿਚਾਰ ਬੰਦੇ ਦੇ ਉਹੋ ਜਿਹੇ ਹੋ ਜਾਂਦੇ ਜੀ। ਇਸ ਪ੍ਰਕਾਰ ਨਹਿ ਲਾਇਕ ਮੌਕਾ ਹੋ, ਕਹਿਣ ਲੱਗਾ ਇਹ ਮੈਨੂੰ ਯੋਗ ਨਹੀਂ ਹੈ ਉੱਥੇ ਜਾਣਾ। ਅਪਰ ਬਾਤ ਸਮਝਾਵੋ ਤੋ ਕਹੋ। ਬਾਕੀ ਕਹਿੰਦਾ ਇੱਕ ਹੋਰ ਮੈਂ ਤੁਹਾਨੂੰ ਗੱਲ ਸਮਝਾਉਂਦਾ। ਪਹਿਲਾਂ ਉਹਨਾਂ ਕੋਲ ਸਮਝ ਰਿਹਾ ਸੀ, ਪਰ ਹੁਣ ਆਪਣੀ ਮਰਜ਼ੀ ਅਨੁਸਾਰ ਭੀਮ ਚੰਦ ਸਮਝਾ ਰਿਹਾ ਹੈ। ਸਕਲ ਸੈਲ ਪਤ ਸਿੱਖ ਨਾ ਕੋ, ਜਿੰਨੇ ਪਹਾੜੀ ਰਾਜੇ ਨੇ ਸਾਰੇ ਸਿੱਖ ਨਹੀਂ ਹੈਗੇ, ਕੋਈ ਸਿੱਖ ਨਹੀਂ ਹੈਗਾ। ਹਾਂਜੀ, ਗੁਰੂ ਸਮੀਪ ਨਾ ਪਹੁੰਚੈ ਸੋ, ਉਹ ਮਹਾਰਾਜ ਦੇ ਕੋਲ ਜਾਂਦੇ ਹੀ ਨਹੀਂ ਆ, ਗੁਰੂ ਜੀ ਕੋਲ ਜਾਂਦੇ ਨਹੀਂ ਹੈ। ਪਰ ਇਹਨੂੰ ਕੌਣ ਦੱਸੇ? ਇਹ ਤਾਂ 22 ਨੇ 52 ਨੂੰ ਗੁਰੂ ਹਰਗੋਬਿੰਦ ਸਾਹਿਬ ਆਜ਼ਾਦ ਕਰਾ ਕੇ ਲੈ ਕੇ ਆਏ ਸੀ, ਇਹਨਾਂ ਦੇ ਵਿੱਚੋਂ ਸੀ। ਭੀਮ ਚੰਦ ਦੇ ਦਾਦੇ ਨੂੰ 6ਵੇਂ ਪਾਤਸ਼ਾਹ ਆਜ਼ਾਦ ਕਰਾ ਕੇ ਲੈ ਕੇ ਆਏ ਜੀ। ਹਾਂਜੀ, ਆਪਣਾ ਵੱਡਣ ਕੀ ਰੀਤ ਚੱਲਣ 'ਤੇ, ਕਹਿੰਦਾ ਵੀ ਉਹ ਤਾਂ ਸਾਰੇ ਆਪੋ ਆਪਣੇ ਅਨੁਸਾਰ ਪੂਜਾ ਕਰਦੇ ਆ, ਵੱਡਿਆਂ ਦੀ ਰੀਤੀ ਅਨੁਸਾਰ ਚੱਲਦੇ ਆ। ਸਭ ਪ੍ਰਤਿਮਾ ਕੀ ਪੂਜ ਕਰਨ 'ਤੇ, ਸਭ ਪ੍ਰਤਿਮਾ, ਪ੍ਰਤਿਮਾ ਕਹਿੰਦੇ ਆ ਮੂਰਤੀ ਨੂੰ, ਸਾਰੇ ਮੂਰਤੀ ਨੂੰ ਮੰਨਦੇ ਆ, ਮੂਰਤੀ ਦੀ ਪੂਜਾ ਕਰਦੇ ਆ। ਹਾਂਜੀ, ਮੈਂ ਏਕਲ ਹੀ ਨਿਜ ਮਤ ਛੋਰ, ਅਤੇ ਮੈਂ ਏਕਲ ਹੀ ਨਿਜ ਮਤ ਛੋਰ, ਵੀ ਮੈਂ ਸਾਰੇ ਪਹਾੜੀ ਰਾਜਿਆਂ ਤੋਂ ਵੱਖਰਾ ਕਿਵੇਂ ਚੱਲਾਂ? ਕੈਸੇ ਬਣੋ ਸਿੱਖ ਗੁਰ ਔਰ, ਮੈਂ ਕਿਵੇਂ ਗੁਰੂ ਦਾ ਸਿੱਖ ਬਣ ਜਾਵਾਂ? ਆਖੋ ਵਾਹਿਗੁਰੂ। ਉਦਾਂ ਗੱਲ ਹੀ ਘੁਮਾਉਣੀ ਹੈ, ਗੱਲ ਹੀ ਘੁਮਾਉਣੀ ਹੈ, ਘੁਮਾਤੀ ਗੱਲ ਜੀ ਇਹਨੇ। ਮੂਰਤੀ ਦੀ ਗੱਲ ਕਰਦਾ ਗੁਰਮੁਖੋ, ਚਲੋ ਮੂਰਤੀ ਨੂੰ ਮੰਨਣ, ਪਰ ਗੁਰੂ ਗ੍ਰੰਥ ਸਾਹਿਬ ਕੁਝ ਹੋਰ ਕਹਿੰਦੇ ਹੈ। ਅੱਜ ਮੈਨੂੰ ਸਿੰਘ ਨੇ ਨੈੱਟ 'ਤੇ ਵੀਡੀਓ ਵਿਖਾਈ ਜੀ, ਗਣੇਸ਼ ਜੀ ਦੀ ਮੂਰਤੀ ਦਾ ਵਿਸਰਜਨ ਕਰ ਰਹੇ ਜੀ। ਹਾਂਜੀ, ਮੂਰਤੀ ਬਹੁਤ ਵੱਡੀ ਸੀਗੀ ਜੀ, ਧੱਕੇ ਨਾਲ ਡੋਬ ਰਹੇ ਸੀ ਮੂਰਤੀ ਨੂੰ ਵਿੱਚ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਪਹਿਲਾਂ 11 ਦਿਨ ਰੱਖ ਕੇ ਪੂਜਾ ਕੀਤੀ ਜੀ ਉਹਦੀ ਜੀ, ਫਿਰ ਉਹਨੂੰ ਡੋਬਤਾ ਜੀ, ਅਤੇ ਜਿਹੜਾ ਆਪ ਡੁੱਬ ਗਿਆ ਉਹ ਦੂਜਿਆਂ ਨੂੰ ਕਿਵੇਂ ਤਾਰੇਗਾ? ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਨਾਲ ਜੋੜਿਆ ਸਾਨੂੰ। ਮੈਂ ਵਿਰੋਧ ਨਹੀਂ ਕਰਦਾ ਉਹਨਾਂ ਦਾ, ਇੱਕ ਜਰਨਲ ਗੱਲ ਕਰਦੇ ਵੀ ਜੇ ਤੁਸੀਂ ਮੰਨਦੇ ਹੋ ਸਤਿਕਾਰ ਵੀ ਪੂਰਾ ਕਰੋ ਭਾਈ ਉਹਨਾਂ ਦਾ, ਫਿਰ ਉਹਨਾਂ ਨੂੰ ਡੋਬਦੇ ਹਾਂ ਆਪਾਂ। ਉਹ ਕਹਿਣ ਲੱਗਾ ਵੀ ਮੈਂ ਇਕੱਲਾ ਕਿਵੇਂ ਸਿੱਖ ਬਣ ਜਾ, ਬਾਕੀ ਸਾਰੇ ਤਾਂ ਮੂਰਤੀ ਪੂਜਕ ਹਨ। ਗਿਰਪਤ ਸਗਰੇ ਹਾਸ ਬਖਾਨੇ, ਵੀ ਮੇਰੇ ਸਾਥੀ ਮੇਰੇ 'ਤੇ ਹੱਸਿਆ ਕਰਨਗੇ। ਗਜ ਲੈ ਵੇ ਹਿਤ ਸਿੱਖ ਪਛਾਨੇ, ਉਹ ਕਹਿਣਗੇ ਹਾਥੀ ਲੈਣ ਦਾ ਮਾਰਾ ਗੁਰੂ ਦਾ ਸਿੱਖ ਬਣ ਗਿਆ, ਉਹ ਤਾਂ ਸਾਰੇ ਇਸ ਤਰ੍ਹਾਂ ਕਹਿਣਗੇ। ਇਹ ਬੰਦੇ ਦੇ ਅੰਦਰ ਦੀਆਂ ਹੀ ਗੱਲਾਂ ਹੁੰਦੀਆਂ ਜੇ ਸਾਰੇ। ਆਖੋ ਵਾਹਿਗੁਰੂ। ਇਹ ਕੁਝ ਹੋਰ ਨਹੀਂ ਹੁੰਦਾ ਜੀ, ਇਹ ਬੰਦੇ ਦੇ ਅੰਦਰ ਦੇ ਖਿਆਲ ਹੁੰਦੇ ਆ, ਜਿੱਧਰ ਨੂੰ ਵਹਿਣ ਲੱਗ ਪਏ ਫਿਰ ਵਹਿਣ ਲੱਗ ਪੈਂਦੇ ਆ। ਹਾਂਜੀ, ਜਬ ਕਦਾਚਿਤ ਬਣੇ ਸਮਾਜਾ, ਜੇ ਨਿਜ ਧਰਮ ਵਿਖੇ ਦਿੜ ਰਾਜਾ, ਵੀ ਉਹ ਇਸ ਤਰ੍ਹਾਂ ਸਮਝਣਗੇ ਸਾਰੇ ਰਾਜੇ ਇਕੱਠੇ ਹੋ ਕੇ ਵੀ ਭੀਮ ਚੰਦ ਰਾਜਾ ਹਾਥੀ ਲੈਣ ਵਾਸਤੇ ਗੁਰੂ ਦਾ ਸਿੱਖ ਬਣ ਗਿਆ ਵਾ। ਹਾਂਜੀ, ਉਹ ਕਹੋ ਕਹੇ ਤਰਕਣਾ ਸਾਥੀ, ਵੀ ਮੇਰੇ ਤੇ ਸਾਥੀ ਰਾਜੇ ਹੀ ਮੇਰੇ ਉੱਤੇ ਤਰਕਾਂ ਕਰਨਗੇ, ਮੈਨੂੰ ਗਲਤ ਦੱਸਣਗੇ। ਕਰ ਲਾਲਚ ਲੈ ਬੇਹਿਤ ਹਾਥੀ, ਉਹ ਕਹਿਣਗੇ ਹਾਥੀ ਲੈਣ ਦਾ ਲਾਲਚ ਆ ਗਿਆ। ਆਖੋ ਵਾਹਿਗੁਰੂ। ਹਾਂਜੀ, ਬਣਿਓ ਜਾਏ ਸਾਹਿਬ ਕੋ ਸਿੱਖ, ਇਸ ਪ੍ਰਕਾਰ ਹਵੈ ਬਾਤ ਭਵਿੱਖ। ਇਸ ਕਰਕੇ ਲੋਕ ਮੈਨੂੰ ਬੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਨਗੇ,
ਸੰਗਤ ਜੀ ਇਹਨੇ ਬੜੀਆਂ ਗੱਲਾਂ ਕਹੀਆਂ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਥਾਏ ਨਾ ਜੀ, ਬੜੀਆਂ ਹੀ ਗੱਲਾਂ ਕਹੀਆਂ। ਜੇ ਮੈਂ ਤੁਹਾਨੂੰ ਸਾਰੀਆਂ ਸੁਣਾਵਾਂ ਨਾ ਜੀ, ਅਤੇ ਤੁਸੀਂ ਵੀ ਕਹੋਗੇ ਵੀ ਇਹ ਕਿਹੋ ਜਿਹਾ ਬੰਦਾ ਹੈਗਾ ਜੀ। ਇਹਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ ਗੁਰੂ ਤੇਗ ਬਹਾਦਰ ਵਿੱਚ ਕੋਈ ਕਰਾਮਾਤ ਨਹੀਂ ਹੈਗੀ। ਕਹਿੰਦਾ ਬਾਦਸ਼ਾਹ ਨੇ ਉਹਨਾਂ ਦਾ ਸਿਰ ਲਾਇਆ, ਕੀ ਕੀਤਾ ਕਹਿੰਦਾ ਉਹਨਾਂ ਨੇ, ਮੈਂ ਡਰਦਾ ਹਾਂ ਵੈਸੇ ਇਸ ਗੱਲ ਤੋਂ ਵੀ ਦੁਸ਼ਟਾਂ ਦੀ ਬੋਲੀ ਨਾ ਬੋਲੀ ਜਾਵੇ ਜੀ, ਉਹ ਮਾੜੇ ਆ, ਉਹ ਬੋਲਦੇ ਆ, ਅਤੇ ਕੀ ਲੋਕ ਕੀ ਲੋੜ ਹੈਗੀ ਸਾਨੂੰ ਬੋਲਣ ਦੀ। ਪਰ ਉਹ ਕਹਿੰਦਾ ਕਹਿੰਦਾ ਇਹ ਸਭ ਛੋਟੀਆਂ, ਹਾਂਜੀ, ਅਲਪ ਜਾਤ, ਅਲਪ ਜਾਤ ਜੇ ਜਾਣਤ ਨਾਹੀ, ਹਾਂਜੀ, ਮਿਲੇ ਹਜ਼ਾਰੋ ਤਿਨਕੇ ਪਾਹੀ। ਕਹਿੰਦਾ ਇਹ ਨੀਵੀਆਂ ਜਾਤਾਂ ਵਾਲੇ ਗੁਰੂ ਦੇ ਸਿੱਖ ਨੇ ਸਾਰੇ, ਇਹਨਾਂ ਨੂੰ ਕੀ ਪਤਾ। ਕਹਿੰਦਾ ਮੈਂ ਰਾਜਪੂਤ ਆ, ਮੇਰੀ ਜਾਤ ਉੱਚੀ ਹੈ। ਹਾਂਜੀ, ਅਵਨਾਸ਼ੀ ਕੋ ਗੁਰ ਅਵਤਾਰੂ, ਵੀ ਇਹ ਸਮਝਦੇ ਹੈ ਵੀ ਅਵਨਾਸ਼ੀ ਪਰਮੇਸ਼ਰ ਦੇ ਅਵਤਾਰ ਨੇ ਗੁਰੂ ਸਾਹਿਬ। ਕਹਿੰਦਾ ਇਹ ਝੂਠ ਹੈਗਾ। ਹਾਂਜੀ, ਹੱਥ ਜੋਰ ਕਰ ਕਰਤ ਉਚਾਰੂ, ਇਹ ਸਭ ਭੋਲੇ ਅਨਪੜ੍ਹ ਨੇ, ਹੱਥ ਜੋੜ ਜੋੜ ਕੇ ਗੁਰੂ ਅੱਗੇ ਅਰਦਾਸਾਂ ਕਰਦੇ। ਕਹਿੰਦਾ ਹਾਂਜੀ, ਪੈਸਾ ਕੌਡੀ ਆਨ ਚੜਾਵਤ, ਕੋਈ ਪੈਸਾ ਚੜਾਉਂਦਾ ਤੇ ਕੋਈ ਕੌਡੀ ਚੜਾਉਂਦਾ। ਕਹਿੰਦਾ ਝੂਠੋ ਕਹੇ ਕੇ ਬਾਂਛ ਪਾਵਤ, ਆਖੋ ਵਾਹਿਗੁਰੂ। ਤੇ ਫਿਰ ਉਹ ਕਹਿੰਦਾ ਇਹ ਲੋਕ ਐਵੇਂ ਹੀ ਕਹੀ ਜਾਂਦੇ ਵੀ ਜੋ ਮੰਗਿਆ ਉਹ ਮਿਲ ਗਿਆ, ਕਿਸੇ ਨੂੰ ਕੁਛ ਨਹੀਂ ਮਿਲਦਾ। ਖਿਆਲ ਹੈ ਨਾ ਜਿਹੜੇ ਬੰਨੇ ਬਹਿ ਪਏ। ਇਸ ਕਰਕੇ ਅਰਦਾਸ ਕਰਿਆ ਕਰੋ, ਕਦੀ ਗੁਰੂ ਸਾਹਿਬ ਉੱਤੇ ਸ਼ੱਕ ਨਾ ਪੈਦਾ ਹੋਵੇ ਜੀ, ਆਪਣੇ ਗੁਰੂ ਉੱਤੇ ਸ਼ੰਕਾ ਨਾ ਪੈਦਾ ਹੋਵੇ। ਭੀਮ ਚੰਦ ਦੇ ਅੰਦਰ ਸ਼ੰਕਾ ਬਣਾਇਆ, ਵੇਖ ਲਓ ਕਿਹੋ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਜੀ। ਸ਼ੰਕਾ ਨਾ ਪੈਦਾ ਹੋਵੇ ਗੁਰੂ ਸਾਹਿਬ ਉੱਤੇ ਜੀ ਵੀ ਸਾਡੇ ਸਤਿਗੁਰੂ ਜੀ ਕੁਝ ਨਹੀਂ ਕਰ ਸਕਦੇ। ਨਹੀਂ, ਸ਼ਰਧਾ ਇਹ ਰਵੇ ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਸ਼ੰਕਾ ਨਾ ਬਣੇ, ਗੁਰੂ ਨੂੰ ਛੋਟਾ ਨਾ ਸਮਝੀਏ, ਇਹ ਸਮਝੀਏ ਵੀ ਮਹਾਰਾਜ ਸੱਚੇ ਪਾਤਸ਼ਾਹ ਬੜੇ ਵੱਡੇ ਹੈ, ਬੜੇ ਵੱਡੇ ਹੈ ਗੁਰੂ ਸਾਹਿਬ। ਹਾਂਜੀ, ਜਾਟ ਗਵਾਰ ਲੁਬਾਣੇ ਬਣੀਏ, ਵੀ ਇਹ ਸਭ ਕਹਿੰਦਾ ਗਵਾਰ ਜੱਟ ਹੈਗੇ ਆ। ਕਹਿੰਦਾ ਜਿਹੜਾ ਮੰਨਦੇ ਗੁਰੂ ਜੀ ਨੂੰ, ਕਈ ਲੁਬਾਣੇ ਆ ਕਈ ਬਾਣੀਏ ਆ, ਕਹਿੰਦਾ ਜਿਹੜਾ ਮੰਨਦੇ ਇਹਨਾਂ ਨੂੰ। ਝੀਵਰ ਆਦਿ ਕਹਾਂ ਲੱਗ ਭਣੀਏ, ਕਹਿੰਦਾ ਕੁਝ ਝੀਵਰ ਨੇ ਉਹ ਇਹਨਾਂ ਦੀਆਂ ਸਿਫਤਾਂ ਕਰੀ ਜਾਂਦੇ ਆ। ਹਾਂਜੀ, ਮਿਲ ਕੇ ਗੁਰੂ ਗੁਰੂ ਸਭ ਕਹੇ, ਕਹਿੰਦਾ ਸਾਰੇ ਇਕੱਠੇ ਹੋ ਜਾਂਦੇ ਆ ਅਤੇ ਇਕੱਠੇ ਹੋ ਕੇ ਧੰਨ ਗੁਰੂ ਜੀ ਧੰਨ ਗੁਰੂ ਜੀ ਕਹੀ ਜਾਂਦੇ ਆ। ਹਾਂਜੀ, ਪ੍ਰਤਿਮਾ ਕੀ ਪ੍ਰਭਤਾ ਨਹਿ ਲਹੈ, ਮੂਰਤੀ ਨੂੰ ਤਾਂ ਮੰਨਦੇ ਹੀ ਨਹੀਂ ਕਹਿੰਦਾ ਹੁਣ ਸਾਰੇ, ਵੀ ਮੂਰਤੀ ਪੂਜਕ ਦੇ ਤਾਂ ਹੱਕ 'ਚ ਹੀ ਨਹੀਂ ਹੈਗੇ। ਹਾਂਜੀ, ਹਮ ਤੋਂ ਰਾਜਪੂਤ ਵੱਢ ਗਿਆ ਤੇ, ਪਰ ਨਾਲ ਹੀ ਆਪਣੇ ਵਜ਼ੀਰ ਨੂੰ ਕਹਿੰਦਾ ਮੈਂ ਤਾਂ ਰਾਜਪੂਤ ਹਾਂ, ਮੈਂ ਤਾਂ ਬੜਾ ਸਿਆਣਾ ਵਾਂ। ਹਾਂਜੀ, ਸੁਣ ਵੇ ਕਥਾ ਪੁਰਾਣਨ ਰਾਤੇ, ਅਸੀਂ ਪੁਰਾਣਾਂ ਦੀਆਂ ਵੇਦਾਂ ਦੀਆਂ ਕਥਾਵਾਂ ਸੁਣਦੇ ਰਹੇ ਹਾਂ। ਬੈਰਾਗੀ ਸੰਨਿਆਸੀ ਸਾਧੂ, ਰੰਗੇ ਵਸਤਰਨ ਕੋ ਮੰਗ ਲਾਧੂ, ਵੀ ਬੜੇ ਬੜੇ ਬੈਰਾਗੀ ਬੜੇ ਬੜੇ ਸੰਨਿਆਸੀ ਸਾਧੂ ਰੰਗ ਬਿਰੰਗੇ ਵਸਤਰ ਪਾ ਕੇ ਤੁਰੇ ਫਿਰਦੇ ਆ ਧਰਤੀ ਤੇ। ਹਾਂਜੀ, ਕੰਨ ਪਾਟੇ ਜੋਗੀ ਬ੍ਰਹਮਚਾਰੀ, ਇਨ ਪੂਜਨ ਕੇ ਹਮ ਅਧਿਕਾਰੀ, ਪਰ ਅਸੀਂ ਤਾਂ ਬੈਰਾਗੀ ਸੰਨਿਆਸੀ ਜੋਗੀ ਬ੍ਰਹਮਚਾਰੀਆਂ ਨੂੰ ਪੂਜਦੇ ਹਾਂ। ਹਾਂਜੀ, ਗ੍ਰਸਤੀ ਗੁਰੂ ਮਨਿੰਦ ਹਮਾਰੇ, ਇਹ ਗ੍ਰਸਤੀ ਨੇ, ਆਖੋ ਵਾਹਿਗੁਰੂ ਵਾਹਿਗੁਰੂ। ਕਦੀ ਵਿਆਹਿਆ ਵਰਿਆ ਬੰਦਾ ਗੁਰੂ ਨਹੀਂ ਹੋ ਸਕਦਾ। ਕਹਿੰਦਾ ਇਹ ਬੜਾ ਵੱਡਾ ਭੁਲੇਖਾ ਸੀ ਲੋਕਾਂ ਵਿੱਚ ਪਾਇਆ ਬ੍ਰਹਮਚਾਰੀਆਂ ਨੇ, ਵੀ ਬ੍ਰਹਮਚਾਰੀ ਹੀ ਗੁਰੂ ਹੋ ਸਕਦਾ ਹੈ, ਵਿਆਹਿਆ ਵਰਿਆ ਬੰਦਾ ਨਹੀਂ ਹੋ ਸਕਦਾ। ਨਹੀਂ, ਇਹ ਗੁਰੂ ਨਾਨਕ ਸਾਹਿਬ ਜੀ ਦਾ ਧਰਮ ਹੈ, ਗ੍ਰਸਤੀਆਂ ਦਾ ਧਰਮ ਹੈ। ਹਾਂਜੀ, ਰਾਜਪੂਤ ਪੁਨ ਜਾਤ ਉਦਾਰੇ,
ਹਾਂ ਫਿਰ ਕਹਿੰਦਾ ਵੀ ਰਾਜਪੂਤ ਹਾਂ ਅਸੀਂ, ਅਤੇ ਰਾਜਪੂਤ ਤਾਂ ਵੈਸੇ ਉੱਚੀ ਜਾਤ ਹੈ ਕਹਿੰਦਾ। ਹਾਂਜੀ, ਕਿਮ ਪਾਹੁਲ ਹਮ ਲੈ ਹੈ ਜਾਏ, ਕਿਵੇਂ ਗੁਰੂ ਜੀ ਦੇ ਚਰਨਾਂ ਦਾ ਜਲ ਛੱਕ ਲਵਾਂ, ਮੇਰੀ ਜਾਤ ਉੱਚੀ ਹੈ ਅਜੇ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਖੱਤਰੀ ਹਨ ਜੇ ਬਾਹਰੀ ਜਾਤ ਵੇਖੀ ਜਾਵੇ। ਆਖੋ ਵਾਹਿਗੁਰੂ ਵਾਹਿਗੁਰੂ। ਪਰ ਕਹਿੰਦਾ ਵੀ ਮੈਂ ਉਹਨਾਂ ਦੇ ਚਰਨਾਂ ਦਾ ਜਲ ਕਿਉਂ ਪੀਵਾਂ। ਹਾਂਜੀ, ਨਹਿ ਪ੍ਰਤੀਤ ਮਨ ਮੈਂ ਉਪਜਾਏ, ਵੀ ਮੇਰੇ ਮਨ ਵਿੱਚ ਭਰੋਸਾ ਨਹੀਂ ਹੈਗਾ, ਫਿਰ ਮੈਂ ਬੇਨਤੀ ਕਰ ਦਿੰਦਾ। ਉਸ ਦਿਨ ਸਾਹਮਣੇ ਬੈਠੇ ਨੇ ਫੁਰਨਾ ਬਣਾ ਲਿਆ ਸੀ ਵੀ ਮੈਂ ਇਹਨਾਂ ਨੂੰ ਗੁਰੂ ਧਾਰਨ ਕਰ ਲੈਣਾ ਹੈ ਸਾਹਮਣੇ ਬਹਿ ਕੇ, ਪਰ ਪਿੱਛੋਂ ਖੇਡ ਘੁੰਮ ਗਈ, ਹੁਣ ਇਹ ਕੁਝ ਨਹੀਂ ਕਰ ਸਕਦਾ। ਹਾਂਜੀ, ਸਿੱਖ ਹੋਣ ਮੈਂ ਅਵਗੁਣ ਘਨੇ, ਕਹਿਣ ਲੱਗਾ ਵੀ ਜੇ ਮੈਂ ਸਿੱਖ ਬਣ ਗਿਆ ਨਾ ਤੇ ਬੜੇ ਦੋਸ਼ ਲੱਗਣਗੇ ਮੇਰੇ ਤੇ। ਕਰ ਵਿਚਾਰ ਹੀਰੇ ਨਿਜ ਮਨੇ, ਵੀ ਮੈਂ ਚੰਗੀ ਤਰ੍ਹਾਂ ਵਿਚਾਰ ਕੀਤੀ ਹੈ। ਕਰ ਦਲ ਬਲ ਕੋ ਦੁਰਦ ਮੰਗਾਵੋ, ਆਖੋ ਵਾਹਿਗੁਰੂ। ਫਿਰ ਉਹ ਸਲਾਹਕਾਰ ਕਹਿੰਦੇ ਜੀ ਭੀਮ ਚੰਦ ਜੀ ਫਿਰ ਕੀ ਕਰਨਾ। ਕਹਿੰਦਾ ਕਰਨਾ ਕੀ ਹੈ, ਫੌਜਾਂ ਭੇਜ ਕੇ ਹਾਥੀ ਮੰਗਾਉਂਗਾ। ਕਹਿੰਦਾ ਹਾਥੀ ਜ਼ਰੂਰ ਲੈਣਾ। ਕਹਿਣ ਲੱਗਾ ਹਾਂਜੀ, ਨਾ ਤੁਰ ਔਰ ਆਨੰਦ ਛੁਟਕਾਵੋ, ਜੇ ਹਾਥੀ ਨਾ ਦਿੱਤਾ ਅਤੇ ਆਨੰਦਪੁਰ ਵਿੱਚੋਂ ਜਾਣ ਵਾਸਤੇ ਕਵਾਂਗਾ। ਹਾਂਜੀ, ਉਤ ਹਜ਼ਰਤ ਬਿਗੜਿਓ ਇਨ ਸੰਗਾ, ਕਹਿੰਦਾ ਇੱਕ ਬੰਨੇ ਬਾਦਸ਼ਾਹ ਵੀ ਵਿਗੜਿਆ ਹੋਇਆ ਇਹਨਾਂ ਨਾਲ। ਹਾਂਜੀ, ਜੇ ਇਤ ਅਰਹੇ ਮਚੈ ਵੱਡ ਜੰਗਾ, ਅਤੇ ਜੇ ਇਹ ਮੇਰੇ ਨਾਲ ਵੀ ਅੜ ਗਏ ਅਤੇ ਜੰਗ ਹੋਏਗੀ ਬੜੀ ਵੱਡੀ। ਹਾਂਜੀ, ਕਿਤ ਚੱਲ ਜਾਏ ਨਾ ਥਿਰ ਵੇ ਥਾਈ, ਇਹ ਕਿੱਧਰ ਜਾਣਗੇ ਫਿਰ, ਇਹਨਾਂ ਕੋਈ ਟਿਕਾਣਾ ਹੀ ਨਹੀਂ ਬਚਣਾ। ਕੌਣ ਦੱਸੇ, ਗੁਰੂ ਜੀ ਤਾਂ ਜਿੱਥੇ ਚਾਹੁਣ ਉੱਥੇ ਹੀ ਕਲਾ ਵਰਤਾ ਸਕਦੇ ਹੈ। ਇਹ ਮਾਰਨ ਨੂੰ ਸਮਝਦਾ ਹੀ ਕੀ ਹੈ। ਹਾਂਜੀ, ਜਬ ਜਾਣੈ ਜਬ ਹੋਵੇ ਨਾ ਉਪਾਈ, ਤਬ ਜਾਣੈ ਜਬ ਹੋਵੇ ਨਾ ਉਪਾਈ। ਕਹਿੰਦਾ ਉਦੋਂ ਜਦੋਂ ਅਸੀਂ ਵੀ ਲੜ ਪਏ, ਬਾਦਸ਼ਾਹ ਵੀ ਲੜ ਪਿਆ, ਫਿਰ ਪਤਾ ਲੱਗੇਗਾ ਕੀ ਬਣਦਾ ਹੈ। ਹਾਂਜੀ, ਕਰੋ ਵਿਚਾਰ ਅਹੋ ਤੁਮ ਸਿਆਣੇ, ਕਹਿੰਦਾ ਤੁਸੀਂ ਸਿਆਣੇ ਹੋ, ਵਿਚਾਰ ਕਰੋ। ਬਸੈ ਜਾਏ ਤਬ ਕੌਣ ਸਥਾਨੇ, ਫਿਰ ਇਹ ਕਿੱਥੇ ਜਾ ਕੇ ਰਹਿਣਗੇ। ਹਾਂਜੀ, ਗੁਰਤਾ ਗਰਭ ਨਵੀਨੀ ਬੈਸ, ਕੁਝ ਬਾਵਤ ਬ੍ਰਿੰਦਨ ਮਹਿ ਬੈਸ। ਉਹ ਕਹਿੰਦੇ ਜੀ ਫਿਰ ਵੀ ਗੁਰੂ ਨੇ ਧਿਆਨ ਨਾਲ, ਰਾਜਾ ਜੀ ਧਿਆਨ ਨਾਲ ਗੱਲ ਕਰਿਓ। ਕਹਿਣ ਲੱਗਾ ਗੁਰੂ ਤਾਂ ਹੈਗੇ ਹੈ ਪਰ ਉਮਰ ਛੋਟੀ ਹੈ, ਛੋਟੀ ਉਮਰ ਹੋਣ ਕਰਕੇ ਉੱਤੋਂ ਪੂਜਾ ਹੁੰਦੀ ਹੈ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਕਹਿੰਦਾ ਹਾਂਜੀ, ਜਾਂ ਤੇ ਨੇ ਮਾਨੇ ਨਹਿ ਜਾਣੇ ਹੈ, ਜਬ ਗਰ ਪਰੇ ਭਾਰ ਪਹਿਚਾਨੇ ਹੈ। ਕਹਿੰਦਾ ਐਵੇਂ ਨਹੀਂ ਮੰਨਣਾ, ਜਦੋਂ ਮੈਂ ਜੰਗ ਕਰਾਂਗਾ ਹਮਲਾ ਕਰਾਂਗਾ ਉਦੋਂ ਮੰਨਣਗੇ। ਜੇ ਅਬ ਦੁਰਦ ਪ੍ਰਸਾਦੀ ਦੇ ਹੈ, ਬੈਠਿਓ ਰਹੇ ਸਰਬ ਸੁਖ ਲੈ ਹੈ। ਪਰ ਜੇ ਇਹ ਹਾਥੀ ਦੇ ਦੇਣ ਫਿਰ ਮੈਂ ਕੁਛ ਨਹੀਂ ਕਰਾਂਗਾ। ਆਖੋ ਵਾਹਿਗੁਰੂ ਵਾਹਿਗੁਰੂ। ਵੇਖ ਲਓ ਧੱਕਾ ਹੀ ਹੈ ਨਾ, ਵੀ ਵਸਤੂ ਸਤਿਗੁਰੂ ਜੀ ਦੀ ਹੈ, ਬਸ ਧੱਕੇ ਨਾਲ ਲੈਣੀ ਹੈ ਜੀ। ਬਸ ਇਸ ਧੱਕੇ ਦੇ ਖਿਲਾਫ ਤੇ ਗੁਰੂ ਜੀ ਨੇ ਆਵਾਜ਼ ਬੁਲੰਦ ਕੀਤੀ ਹੈ ਵੀ ਧੱਕਾ ਨਹੀਂ ਮੰਨਣਾ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਹਾਂਜੀ, ਓ ਕੁਟਵਾਰ ਅਬੈ ਤੂੰ ਜਾਹੋ, ਪਹਿਲਾਂ ਭੇਜਿਆ ਸੀ ਵਕੀਲ ਨੂੰ, ਹੁਣ ਭੀਮ ਚੰਦ ਕੋਤਵਾਲ ਨੂੰ ਭੇਜਦਾ ਜੀ। ਔਰ ਆਨੰਦ ਸ਼੍ਰੀ ਸਤਿਗੁਰ ਪਾਹੋ, ਕਹਿੰਦਾ ਕੋਤਵਾਲ ਤੂੰ ਜਾ ਆਨੰਦਪੁਰ ਵਿੱਚ, ਜੋ ਮੈਂ ਕਹੀ ਸਕਲ ਸਮਝਾਵੋ, ਜੋ ਮੈਂ ਕਿਹਾ ਵਾ ਨਾ ਵੀ ਮੈਂ ਜੰਗ ਕਰਾਂਗਾ ਨਹੀਂ ਤੇ, ਇਹ ਸਾਰੀ ਗੱਲ ਮਹਾਰਾਜ ਨੂੰ ਦੱਸ। ਬਿਨੈ ਪਰਹੋ ਬਲ ਅਧਿਕ ਜਨਾਵੋ, ਆਖੋ ਵਾਹਿਗੁਰੂ। ਪਰ ਕਹਿਣ ਲੱਗਾ ਪਹਿਲਾਂ ਬੇਨਤੀ ਕਰੀ, ਜੇ ਬੇਨਤੀ ਨਾ ਮੰਨਣ ਫਿਰ ਮੇਰਾ ਬਲ ਵੀ ਦੱਸ ਦੇਈ, ਮੇਰੀ ਤਾਕਤ ਵੀ ਦੱਸ ਦੇਈ। ਹਾਂਜੀ, ਦੇਹੋ ਮਤੰਗ ਰਾਜੇ ਅਭਿਲਾਖਾ, ਵੀ ਦੱਸ ਦਵੀਂ ਵੀ ਹਾਥੀ ਦੇ ਦਿਓ, ਰਾਜੇ ਦੀ ਇੱਛਾ ਹੈ ਉਹਨੇ ਹਾਥੀ ਲੈਣਾ ਹੈ। ਵੇਖੋ ਇਹ ਤਾਂ
ਨਿਆਣਿਆਂ ਵਾਲੀ ਗੱਲ ਹੈ। ਆਖੋ ਵਾਹਿਗੁਰੂ ਵਾਹਿਗੁਰੂ। ਐਵੇਂ ਨਿਆਣਿਆਂ ਵਾਂਗੂ ਕਿਸੇ ਚੀਜ਼ ਦੇ ਮਗਰ ਹੀ ਪੈ ਜਾਣਾ ਜੀ। ਹਾਂਜੀ ਕਰਹੋ ਸੰਦ ਜਿਸ ਤੇ ਰਸ ਰੱਖਾ। ਵੀ ਉਹ ਕਹਿਣ ਲੱਗਾ ਵੀ ਮਹਾਰਾਜ ਨੂੰ ਆਖੋ ਰਾਜੇ ਨਾਲ ਮੇਲ ਕਰੋ ਜਾ ਕੇ। ਹਾਂਜੀ ਨਾਹਿਤ ਗੁਰੂ ਕਨੇ ਇਮ ਕਹੀਏ। ਹਾਂਜੀ ਭਏ ਵਿਰੋਧ ਨਾ ਕਬ ਸੁਖ ਲਹੀ। ਨਹੀਂ ਤੇ ਫਿਰ ਮੇਰੇ ਵੱਲੋਂ ਗੁਰੂ ਜੀ ਨੂੰ ਕਹਿ ਦੀ ਵੀ ਸਾਡਾ ਤੁਹਾਡਾ ਵਿਰੋਧ ਜੇ ਸੁੱਖ ਨਹੀਂ ਮਿਲਣਾ। ਹਾਂਜੀ ਭਏ ਨਮਰ ਗਜ ਕਰੇ ਜੇ ਦੇਵੋ। ਵੀ ਸਨਿਮਰ ਹੋ ਕੇ ਨਿਮਰਤਾ ਦੇ ਨਾਲ ਸਾਨੂੰ ਹਾਥੀ ਦੇ ਦਿਓ। ਬਿਨੈ ਸਹਿਤ ਹੀ ਕੀ ਜੈ ਲੈਬੋ। ਵੀ ਬੇਨਤੀ ਸਹਿਤ ਅਸੀਂ ਮੰਗ ਰਹੇ ਹਾਂ ਅਜੇ ਤੇ। ਹਾਂਜੀ ਨੈ ਤੇ ਦਲ ਬਲ ਐਸ਼ਵਰਜ ਮੇਰੋ। ਤੇ ਜੇ ਨਾ ਨਾ ਦੇਣ ਤੇ ਮੇਰੀਆਂ ਫੌਜਾਂ ਬਾਰੇ ਦੱਸੀ। ਫਿਰ ਮਹਾਰਾਜ ਦੱਸੀ ਵੀ ਕਿਵੇਂ ਅਸੀਂ ਹਮਲਾ ਕਰਦੇ ਹੁੰਦੇ ਹਾਂ। ਹਾਂਜੀ ਕਰੋ ਸੁਨਾਵਣ ਜਥਾ ਵਡੇਰੋ। ਐਨ ਵਧਾ ਚੜਾ ਕੇ ਗੱਲ ਕਰਨੀ ਉਹ ਕਹਿੰਦਾ ਪਤਾ ਲੱਗ ਜਾਵੇ ਵੀ ਅਸੀਂ ਕਿੱਡੇ ਵੱਡੇ ਹਾਂ। ਹਾਂਜੀ ਜੇ ਸਭ ਸੈਲਨ ਧਾਰ ਬਾਈਸ। ਹਾਂਜੀ ਤਿਨਕੇ ਈਸ਼ਨ ਕੋ ਮੈਂ ਈਸ਼। ਹਾਂ ਆਖੋ ਵਾਹਿਗੁਰੂ। ਹਉਮੈ ਹੈ ਨਾ ਹੰਕਾਰ 'ਚ ਬੰਦਾ ਬੜੀਆਂ ਗੱਲਾਂ ਕਰਦਾ ਜੀ। ਹੰਕਾਰ ਵਿੱਚ ਤਾਂ ਬੰਦਾ ਕਈ ਵਾਰੀ ਇਹ ਵੀ ਕਹਿ ਦਿੰਦਾ ਵੀ ਮੈਂ ਹੀ ਰੱਬ ਹਾਂ। ਹਰਨਾਕਸ਼ ਨੂੰ ਹੋ ਗਿਆ ਸੀ ਨਾ ਹੰਕਾਰ। ਅਸਲ ਵਿੱਚ ਜਿਹੜਾ ਹੰਕਾਰ ਹੈ ਨਾ ਜੀ ਇਹਦਾ ਲੈਵਲ ਹੈਗਾ ਜੀ ਇੱਕ ਆਪੋ ਆਪਣੇ ਲੈਵਲ ਦਾ ਹੰਕਾਰ ਹੁੰਦਾ ਜੀ। ਜਿਹੜਾ ਹੈਡ ਮਾਸਟਰ ਹੈ ਉਹਦਾ ਆਪਣੇ ਲੈਵਲ ਦਾ ਹੰਕਾਰ ਹੈ ਜੀ। ਜਿਹੜਾ ਐਮ ਪੀ ਹੈ ਉਹਦਾ ਆਪਣੇ ਲੈਵਲ ਦਾ ਹੰਕਾਰ ਹੈ ਅਤੇ ਜਿਹੜਾ ਪ੍ਰਧਾਨ ਮੰਤਰੀ ਹੈ ਉਹਦਾ ਆਪਣੇ ਲੈਵਲ ਦਾ ਹੰਕਾਰ ਹੁੰਦਾ ਹੈ। ਹੁਣ ਅਸੀਂ ਮੈਂ ਮੰਨ ਲਓ ਦਾਸ ਹਾਂ ਮੈਂ ਕਹਾਂ ਮੈਂ ਰਾਸ਼ਟਰਪਤੀ ਹਾਂ ਦੇਸ਼ ਦਾ ਅਤੇ ਹੰਕਾਰ ਕਰੀ ਜਾਵਾਂ ਤਾਂ ਝੂਠ ਹੀ ਹੈ ਬਣਦਾ ਹੀ ਨਹੀਂ। ਨਿੱਕੇ ਨਿੱਕੇ ਬੱਚਿਆਂ ਦਾ ਵੱਡਿਆਂ ਦਾ ਕੋਈ ਨਹੀਂ ਉਹਨਾਂ ਦਾ ਆਪਸ ਵਿੱਚ ਬੱਚਿਆਂ 'ਚ ਹੰਕਾਰ ਹੁੰਦਾ ਜੀ। ਉਹਨਾਂ ਦੀ ਆਪਣੀ ਦੁਨੀਆ ਹੁੰਦੀ ਜੀ। ਜਿੰਨੀ ਵੱਡੀ ਪਦਵੀ ਹੈ ਨਾ ਹੰਕਾਰ ਵੀ ਦਾ ਲੈਵਲ ਵੀ ਓਨਾ ਵੱਡਾ ਹੋ ਜਾਂਦਾ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਛੋਟੀ ਪਦਵੀ 'ਤੇ ਹੋਏਗਾ ਹੰਕਾਰ ਦਾ ਲੈਵਲ ਵੀ ਛੋਟਾ ਰਹੇਗਾ। ਵੱਡੀ ਪਦਵੀ 'ਤੇ ਜਾਏਗਾ ਹੰਕਾਰ ਦਾ ਲੈਵਲ ਵੀ ਵੱਡਾ ਹੋ ਜਾਏਗਾ। ਇਹ ਨਾਲ ਨਾਲ ਵੱਧਦਾ ਰਹਿੰਦਾ ਬੰਦੇ 'ਤੇ। ਕਹਿੰਦੇ ਪਦਵੀ ਵੱਡੀ ਹੋ ਗਈ ਹੈ ਜੇ ਪਦਵੀ ਵੱਡੀ ਹੋ ਗਈ ਹੈ ਤਾਂ ਹੰਕਾਰ ਵੀ ਵੱਡਾ ਹੋ ਗਿਆ ਜੀ। ਮਾਇਆ ਜ਼ਿਆਦੀ ਆ ਗਈ ਹੈ ਹੰਕਾਰ ਦਾ ਲੈਵਲ ਵੱਡਾ ਹੋ ਗਿਆ ਜੀ। ਹੁਣ ਇਹਦੇ ਹੰਕਾਰ ਦਾ ਲੈਵਲ ਵੱਡਾ ਜੀ। ਕਹਿੰਦਾ ਸਾਰਿਆਂ ਨੂੰ ਮਹਾਰਾਜ ਨੂੰ ਕਹਿ ਦਿਓ ਕਿ 22 ਧਾਰ ਦੇ ਜਿਹੜੇ ਪਹਾੜੀ ਰਾਜੇ ਹੈ ਉਹਨਾਂ ਦਾ ਰਾਜਾ ਆ। ਮੈਂ ਕਹਿਣ ਲੱਗਾ ਰਾਜਾ ਉਹਨਾਂ ਦਾ ਮੁਖੀ ਆ। ਹਾਂਜੀ ਰਹੇ ਸਦਾ ਆਇਸ ਅਨੁਸਾਰੀ। ਉਹ ਮੇਰੇ ਅਨੁਸਾਰ ਰਹਿੰਦੇ ਆ ਸਾਰੇ। ਚਾਹੀਏ ਪਹੁੰਚ ਝੰਮੂ ਲੈ ਸਾਰੀ। ਤੇ ਜਿਸ ਦਿਨ ਮੈਨੂੰ ਫੌਜ ਚਾਹੀਦੀ ਹੋਵੇ 22 ਧਾਰ ਦੇ ਰਾਜੇ ਇਕੱਠੇ ਹੋ ਕੇ ਫੌਜਾਂ ਲੈ ਕੇ ਆਉਂਦੇ ਆ ਸਾਰੀਆਂ। ਹੰਕਾਰ ਦਾ ਲੈਵਲ ਵੱਡਾ ਹੋ ਗਿਆ ਨਾ ਜੀ। ਅਤੇ ਇਹਦਾ ਵੀ ਪਿਓ ਬੈਠਾ ਜੀ ਉੱਤੇ ਔਰੰਗਜ਼ੇਬ ਉਹਦਾ ਹੰਕਾਰ ਇਹਦੇ ਤੋਂ ਵੀ ਵੱਧ ਹੈਗਾ ਜੀ। ਇਹਦਾ ਬਾਪ ਹੀ ਹੈ ਇੱਕੋ ਕੈਟਾਗਰੀ ਹੈ। ਹਾਂਜੀ ਸੁਣ ਕਰ ਭੀਮ ਚੰਦ ਕੇ ਬੈਨਾ। ਜਦੋਂ ਭੀਮ ਚੰਦ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਰਹੇ ਉਹ ਵਜ਼ੀਰ ਨੀਚ ਕਰ ਨੈਨਾ। ਵਜ਼ੀਰ ਤੇ ਸਮਝਾਉਣਾ ਚਾਹੁੰਦਾ ਸੀ ਪਰ ਵਜ਼ੀਰ ਨੇ ਵੇਖਿਆ ਮੇਰੀ ਨਹੀਂ ਮੰਨ ਰਿਹਾ। ਵਜ਼ੀਰ ਨੇ ਅੱਖਾਂ ਨੀਵੀਆਂ ਕਰ ਲਈਆਂ ਜੀ। ਹਾਂਜੀ ਅਪਰਮ ਸਾਹਿਬ ਸਭ ਸਨਮਾਨੇ। ਉਹ ਬਾਕੀ ਸਲਾਹਕਾਰ ਚਲੋ ਹਾਂ 'ਚ ਹਾਂ ਮਿਲਾਉਣ ਲੱਗ ਪਏ। ਮਹਾਰਾਜ ਤੁਮ ਅਧਿਕ ਸਿਆਣੇ। ਹਾਂ ਉਹ ਕਹਿੰਦੇ ਰਾਜਾ ਜੀ ਮਹਾਰਾਜਾ ਜੀ ਤੁਸੀਂ ਤਾਂ ਸਿਆਣੇ ਹੋ। ਹਾਂਜੀ ਆਨ ਬਸਿਓਰਾ ਵਰਕੇ ਦੇਸ਼ੂ ਵਿਚਰਤ ਕਰਤ ਅਖੇ ਰਹਿਮੇਸ਼ੂ। ਵੀ ਬਿਲਕੁਲ ਗੱਲ ਠੀਕ ਹੈ ਗੁਰੂ ਜੀ ਤਾਂ ਤੁਹਾਡੇ ਦੇਸ਼ ਵਿੱਚ ਆ ਕੇ ਬੈਠੇ ਹੈ ਫਿਰ ਤੁਰੇ ਫਿਰਦੇ ਸ਼ਿਕਾਰ ਖੇਡਦੇ ਹੈ। ਚਾਰੋ ਕੁੰਟਨ ਤੇ ਤਨ ਆਵੇ ਤੇ ਚਾਰੇ ਪਾਸਿਓਂ ਮਾਇਆ ਵੀ ਬੜੀ ਆਉਂਦੀ ਉਹਨਾਂ ਨੂੰ। ਨਾਨਾ ਵਸਤੂ ਪਾਇਨ ਲਿਆਵੇ ਤੇ ਬੜੀਆਂ ਵਸਤੂਆਂ ਪੇਟਾਵਾਂ ਚੜ੍ਹਦੀਆਂ ਉਹਨਾਂ ਨੂੰ।
ਕਹਾ ਭਇਓ ਗਜ ਜਾਚਿਓ। ਫਿਰ ਕੀ ਹੋਇਆ ਸੀ ਜੇ ਤੁਸੀਂ ਇੱਕ ਹਾਥੀ ਮੰਗਿਆ ਸੀ? ਇਹਨੂੰ ਪਤਾ ਕੀ ਕਹਿੰਦੇ ਜੀ? ਕੁਲਹਾਂ ਦੇਂਦੇ ਬਾਵਲੇ, ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨਾ ਮਾਵਈ ਤਿੱਕਲ ਬੰਨੇ ਛੱਜ। ਇਹ ਬਾਵਲੇ ਮਰਵਾਉਂਦੇ, ਜਦੋਂ ਮਰਵਾਉਂਦੇ ਨਾ, ਇਹ ਬਾਵਲੇ ਮਰਵਾਉਂਦੇ ਸਾਧ ਸੰਗਤ ਜੀ, ਕੁਲਹਾਂ ਦੇਣ ਵਾਲੇ ਜੀ। ਵਜ਼ੀਰ ਨਹੀਂ ਬੋਲਿਆ, ਵਜ਼ੀਰ ਨੂੰ ਪਤਾ ਸੀ ਵੀ ਰਾਜਾ ਗਲਤ ਹੋ ਗਿਆ, ਪਰ ਸਲਾਹਕਾਰ ਕਹਿਣ ਲੱਗੇ ਫਿਰ ਕੀ ਜੇ ਗੁਰੂ ਜੀ ਕੋਲ ਇੰਨਾ ਕੁਝ ਆਉਂਦਾ ਤੁਹਾਨੂੰ ਇੱਕ ਹਾਥੀ ਦੇ ਦੇਣ ਤੇ। ਹਾਂਜੀ, ਕਹਾ ਭਇਓ ਗਜ ਜਾਚਿਓ ਏਕ, ਹਾਂਜੀ, ਦੇਹ ਤੁਮੈ ਗੁਰ ਚਹੇ ਵਿਵੇਕ। ਵੇ ਗੁਰੂ ਸਾਹਿਬ ਵੀ ਸਿਆਣੇ ਬਣਨੇ ਚਾਹੀਦੇ ਹੈ, ਉਹਨਾਂ ਨੂੰ ਹਾਥੀ ਦੇ ਦੇਣਾ ਚਾਹੀਦਾ। ਹਾਂਜੀ, ਅਲਪ ਵਸਤ ਹਿਤ ਬਾਦ ਵਡੇਰਾ, ਇੱਕ ਛੋਟੀ ਜਿਹੀ ਵਸਤੂ ਬਾਰੇ ਐਡਾ ਵੱਡਾ ਝਗੜਾ ਗੁਰੂ ਜੀ ਕਰ ਰਹੇ ਤੁਹਾਡੇ ਨਾਲ, ਉਹਨਾਂ ਨੂੰ ਕੌਣ ਕਹੇ ਵੀ ਮਹਾਰਾਜ ਤੇ ਕਰ ਹੀ ਨਹੀਂ ਰਹੇ। ਹਾਂਜੀ, ਸੁਣੇ ਸਮੂਹ ਨਾ ਭਨੇ ਅਸ਼ੇਰਾ, ਵੇ ਲੋਕ ਕੀ ਕਹਿਣਗੇ ਸਾਰੇ ਇਹਨਾਂ ਨੂੰ। ਹਾਂਜੀ, ਸੁਣ ਕੁੱਟ ਵਾਰ ਜੋਰ ਕਰ ਕਹਿਓ, ਤੇ ਇੱਕ ਵੱਡਾ ਝੋਲੀ ਚੁੱਕ ਹੋਰ ਬੈਠਾ ਸੀ, ਆਖੋ ਵਾਹਿਗੁਰੂ ਵਾਹਿਗੁਰੂ। ਕੋਤਵਾਲ ਉਹ ਹੱਥ ਜੋੜ ਕੇ ਕਹਿਣ ਲੱਗਾ, ਮੈਂ ਅਨ ਹੋ ਗਜ ਕੋ ਤੁਮ ਚਾਹਿਓ। ਕਹਿੰਦਾ ਰਾਜਾ ਜੀ ਤੁਸੀਂ ਮੇਰੀ ਜ਼ਿੰਮੇਵਾਰੀ ਲਾਓ, ਮੈਂ ਹਾਥੀ ਲੈ ਕੇ ਆਵਾਂਗਾ। ਹਾਂਜੀ, ਭੀਮ ਚੰਦ ਕੋ ਬੰਧਨ ਕੀਨ, ਭੀਮ ਚੰਦ ਨੂੰ ਉਹਨੇ ਮੱਥਾ ਟੇਕਿਆ, ਨਿਕਸਿਓ ਪੌਰ ਚਲਨ ਚਿਤ ਦੀਨ। ਤੇ ਸਾਧ ਸੰਗਤ ਜੀ ਉਹ ਕਹਿਲੂਰ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਲਈ ਤਿਆਰ ਹੋਇਆ। ਰੰਗ ਮੰਗਾਏ ਅਰੂੜ ਸਿਧਾਰਾ, ਘੋੜਾ ਮੰਗਵਾਇਆ, ਘੋੜੇ ਦੇ ਉੱਤੇ ਚੜ ਗਿਆ। ਕ੍ਰਮ ਤੇ ਪੰਥ ਉਲੰਘਿਓ ਸਾਰਾ, ਹੌਲੀ ਹੌਲੀ ਕਰਦਾ ਕਰਦਾ ਕਹਿਲੂਰ ਤੋਂ ਅਨੰਦਪੁਰ ਸਾਹਿਬ ਪਹੁੰਚ ਗਿਆ। ਆਨ ਅਨੰਦਪੁਰ ਆਨੰਦ ਬਿਲੋਕਾ, ਅਨੰਦਪੁਰ ਵਿੱਚ ਆਇਆ, ਵੇਖਿਆ ਅਨੰਦਪੁਰ ਵਿੱਚ ਤੇ ਆਨੰਦ ਹੀ ਬੜਾ ਹੈ, ਕੁਦਰਤੀ ਹੈ, ਅੱਜ ਵੀ ਇੰਜੀ ਹੈ। ਤੁਸੀਂ ਅਨੰਦਪੁਰ ਸਾਹਿਬ ਜਾਓ ਅਤੇ ਜਦੋਂ ਸਾਹਮਣੇ ਸੜਕ ਤੋਂ ਤਖ਼ਤ ਸਾਹਿਬ ਵੇਖਦਾ ਨਾ ਜੀ, ਆਨੰਦ ਹੀ ਆ ਜਾਂਦੇ ਜੀ, ਹੈ ਹੀ ਬੜਾ ਆਨੰਦ ਜੀ ਉੱਥੇ। ਹਾਂਜੀ, ਜੇ ਵਿਚਰਤ ਗੁਰ ਸਿਮਰਤ ਲੋਕਾ, ਉਹਨੇ ਵੇਖਿਆ ਲੋਕ ਤੁਰੇ ਫਿਰਦੇ, ਕੋਈ ਬਾਣੀ ਪੜ੍ਹ ਰਿਹਾ, ਕੋਈ ਮੂਲ ਮੰਤਰ ਕਰ ਰਿਹਾ, ਕੋਈ ਗੁਰ ਮੰਤਰ ਕਰ ਰਿਹਾ। ਉਤਰਨ ਸਦਨ ਕੀਨ ਤਬ ਡੇਰਾ, ਅਤੇ ਘੋੜੇ ਤੋਂ ਉਤਰਿਆ, ਇੱਕ ਬੰਨੇ ਉਹਨੇ ਆਪਣਾ ਤੰਬੂ ਲਵਾਇਆ। ਹੋਏ ਸੁਚੇਤ ਭਲੇ ਤੇ ਸਵੇਰਾ, ਚੰਗੀ ਤਰ੍ਹਾਂ ਕੱਪੜੇ ਵਗੈਰਾ ਸਭ ਸਾਵਧਾਨ ਹੋਇਆ, ਕੱਪੜੇ ਪਾਏ ਨਵੇਂ। ਹਾਂਜੀ, ਪਾਣੀ ਤੇ ਪੱਗ ਪਾਨ ਪਖਾਰੇ, ਪਾਣੀ ਨਾਲ ਪਹਿਲਾਂ ਹੱਥ ਪੈਰ ਧੋਤੇ ਜੀ ਉਹਨੇ, ਸੂਖਮ ਬਸਤਰ ਪਹਿਰ ਤਨ ਸਾਰੇ, ਫਿਰ ਉਸ ਕੋਤਵਾਲ ਨੇ ਕੱਪੜੇ ਬਦਲੇ ਜੀ। ਜਬ ਗੁਰ ਕੋ ਲਾਗਿਓ ਦਰਬਾਰਾ, ਤੇ ਫਿਰ ਉਦੋਂ ਅਨੰਦਪੁਰ ਸਾਹਿਬ ਗਿਆ ਜਦੋਂ ਸਤਿਗੁਰੂ ਦਰਬਾਰ ਲਾ ਕੇ ਬੈਠੇ ਸੀ। ਆਖੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਕੌਣ ਆਇਆ ਭਲਾ? ਹਾਂਜੀ, ਕੋਤਵਾਲ। ਉਹ ਉਦੋਂ ਪਹੁੰਚਿਆ ਜਦੋਂ ਸੱਚੇ ਪਾਤਸ਼ਾਹ ਜੀ ਦਰਬਾਰ ਲਾ ਕੇ ਬੈਠੇ ਸੀਗੇ। ਸੁਣ ਕੇ ਸੁਧ ਕੁਟਵਾਰ ਪਧਾਰਾ, ਸੁਣ ਕੇ ਸੁਧ ਕੁਟਵਾਰ ਪਧਾਰਾ, ਅਤੇ ਇਹਨੂੰ ਪਹਿਲੋਂ ਪਤਾ ਲੱਗਾ ਜੀ, ਛੇਤੀ ਨਾਲ ਗਿਆ ਮਹਾਰਾਜ ਦੇ ਦਰਬਾਰ ਵੱਲ। ਪਹੁੰਚ ਪੋਰ ਪਰ ਕੀਨ ਬਤਾਵਨ, ਦਰਵਾਜ਼ੇ ਅੱਗੇ ਗਿਆ, ਪਹਿਰੇਦਾਰ ਸਿੱਖ ਨੂੰ ਆਪਣੇ ਬਾਰੇ ਦੱਸਿਆ। ਮਮ ਸੁਧ ਅੰਤਰ ਕਰਹੋ ਜਨਾਵਨ, ਕਹਿੰਦਾ ਮੇਰੇ ਬਾਰੇ ਮਹਾਰਾਜ ਨੂੰ ਦੱਸੋ ਵੀ ਭੀਮ ਚੰਦ ਰਾਜੇ ਦਾ ਕਹਿਲੂਰ ਤੋਂ ਕੋਤਵਾਲ ਆਇਆ। ਦੁਆਰਪਾਲ ਚੱਲ ਕੈ ਤਤਕਾਲਾ, ਦੁਆਰਪਾਲ ਗੁਰੂ ਜੀ ਦਾ ਸਿੱਖ ਉਸੇ ਵੇਲੇ ਸਤਿਗੁਰੂ ਜੀ ਦੇ ਕੋਲ ਪਹੁੰਚ ਗਿਆ। ਅਰਜ਼ ਗੁਜ਼ਾਰੀ ਨਿਕਟ ਕਿਰਪਾਲਾ, ਉਹਨੇ ਕਿਰਪਾਲੂ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ, ਪ੍ਰਭ ਜੀ ਮਹਿ ਪਾਲਕ ਕੁਟਵਾਲ, ਸਤਿਗੁਰੂ ਜੀ ਰਾਜੇ ਭੀਮ ਚੰਦ ਦਾ ਕੋਤਵਾਲ, ਦਰਸ ਰਾਵਰੋ ਚਹੇ ਵਿਸਾਲ, ਮਹਾਰਾਜ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ। ਹਾਂਜੀ, ਹੁਕਮ ਕੀਨ ਆਵਨ ਤੇ ਹੋ ਤਾਹੀ, ਆਖੋ ਵਾਹਿਗੁਰੂ। ਸਤਿਗੁਰੂ ਜੀ ਤਖ਼ਤ ਉੱਤੇ ਬੈਠੇ ਹੈ, ਮਹਾਰਾਜ ਨੇ ਹੁਕਮ ਕੀਤਾ ਆਉਣ ਦਿਓ, ਕਹਿਣ ਲੱਗੇ ਆਉਣ ਦਿਓ। ਹਾਂਜੀ, ਅੰਤਰ ਪ੍ਰਵਿਸ਼ਿਓ ਪਹੁੰਚਿਓ ਪਾਹੀ, ਉਹ ਫਿਰ ਅੰਦਰ ਆਇਆ ਜੀ। ਹਾਂਜੀ, ਪਾਇਨ ਪਾਸੋ ਪਾਇਨ ਧਰਕੇ, ਸਤਿਗੁਰਾਂ ਦੇ ਚਰਨਾਂ 'ਚ ਭੇਟਾ ਰੱਖੀ ਜੀ ਉਹਨੇ। ਹਾਂਜੀ, ਹੱਥ ਬੰਦ ਅਬ ਬੰਧਨ ਕਰਕੇ, ਫਿਰ ਹੱਥ ਜੋੜ ਕੇ
ਬਾਜਾਂ ਵਾਲੇ ਸਤਿਗੁਰੂ ਜੀ ਨੂੰ ਮੱਥਾ ਟੇਕਿਆ, ਭਾਵੇਂ ਹਾਥੀ ਲੈਣ ਹੀ ਆਇਆ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਤਾਂ ਕਰ ਰਿਹਾ ਨਾ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਗਿਆ ਜੀ। ਹਾਂਜੀ, ਆਏ ਸੋ ਪਾਏ ਬੈਠ ਕਰ ਗਏ। ਮਹਾਰਾਜ ਨੇ ਹੁਕਮ ਕੀਤਾ ਵੀ ਬਹਿ ਜਾ, ਉਹ ਬੈਠ ਗਿਆ। ਨ੍ਰਿਪ ਕੀ ਨਮੋ ਕਰਤ ਪੁਨ ਭਇਓ। ਫਿਰ ਕੰਮ ਸ਼ੁਰੂ ਹੋ ਗਿਆ ਜੀ। ਝੂਠੇ ਲੱਡੂ ਜਲੇਬੀਆਂ ਖਵਾਉਣੀਆਂ ਸ਼ੁਰੂ ਕੀਤੀਆਂ ਉਹਨੇ। ਕਹਿੰਦਾ ਸੱਚੇ ਪਾਤਸ਼ਾਹ, ਮਹਾਰਾਜ ਰਾਜਾ ਬੜੀ ਨਿਮਰਤਾ ਨਾਲ ਤੁਹਾਨੂੰ ਮੱਥਾ ਟੇਕਦਾ। ਹਾਂਜੀ, ਸ਼੍ਰੀ ਕਲਗੀਧਰ ਬਾਕ ਉਚਰਿਓ। ਹਾਂਜੀ, ਕਹੋ ਕਿ ਮਹਾਰਾਜੇ ਭੇਜਨ ਕਰਿਓ। ਮਹਾਰਾਜ ਨੇ ਉਹਦੀ ਗੱਲ ਵਿੱਚੋਂ ਰੋਕ ਕੇ ਅਤੇ ਸਤਿਗੁਰੂ ਕਹਿਣ ਲੱਗੇ ਵੀ ਇਹ ਦੱਸ ਵੀ ਰਾਜੇ ਨੇ ਭੇਜਿਆ ਕਿਉਂ ਆ ਤੈਨੂੰ ਕਹਿਣ ਲੱਗੇ, ਇਹ ਦੱਸ ਸਾਨੂੰ। ਹਾਂਜੀ, ਜਾਨ ਕਹਾਂ ਅਫਰਿਓ ਅਹੰਕਾਰੀ। ਹਾਂਜੀ, ਕਪਟ ਕਠੋਰ ਕੁਟਿਲਤਾ ਧਾਰੀ। ਅਤੇ ਮਹਾਰਾਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਅੱਗੇ ਵੀ ਪੜ੍ਹ ਦਿਓ। ਸੁਣ ਕੁਟ ਵਾਰ ਭਨੀ ਮੁਖ ਬਾਣੀ, ਅਗਰ ਆਪ ਕੇ ਬਿਨੈ ਬਖਾਨੀ। ਮਹਾਰਾਜ ਜਾਣਦੇ ਸੀਗੇ ਵੀ ਇਸ ਸਮੇਂ ਰਾਜਾ ਹੰਕਾਰ ਨਾਲ ਅਫਰਿਆ ਪਿਆ ਵਾ। ਆਖੋ ਵਾਹਿਗੁਰੂ। ਅਫਰਿਆ ਪਿਆ ਵਾ, ਉਹ ਸਾਡੇ ਨਾਲ ਧੋਖਾ ਕਰਨਾ ਚਾਹੁੰਦਾ। ਫਿਰ ਵੀ ਮਹਾਰਾਜ ਕਹਿਣ ਲੱਗੇ ਵੀ ਰਾਜੇ ਨੇ ਭੇਜਿਆ ਕਿਉਂ ਤੈਨੂੰ? ਉਹ ਕੋਤਵਾਲ ਕਹਿਣ ਲੱਗਾ, ਅਗਰ ਆਪ ਕੇ ਬਿਨੈ ਬਖਾਨੀ। ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਰਾਜੇ ਨੇ ਤਾਂ ਬੇਨਤੀ ਭੇਜੀ ਆ ਤੁਹਾਡੇ ਚਰਨਾਂ 'ਚ। ਅਹ ਸਰਲ ਤੁਮ ਪੰਥ ਭਲੇਰਾ, ਜਸ ਕੋ ਉਚਰਤ ਸਾਂਝ ਸਵੇਰਾ। ਫਿਰ ਝੂਠ ਬੋਲਣ ਲੱਗਾ ਜੀ। ਅਜੇ ਵਕੀਲ ਨੇ ਕਿਹਾ ਵੀ ਸੀ ਵੀ ਉਹਨਾਂ ਅੱਗੇ ਝੂਠ ਨਹੀਂ ਚੱਲਦਾ। ਫਿਰ ਕਹਿੰਦਾ ਮਹਾਰਾਜ, ਰਾਜਾ ਤਾਂ ਦਿਨ ਰਾਤ ਤੁਹਾਡਾ ਹੀ ਜਸ ਕਰਦਾ ਰਹਿੰਦਾ, ਝੂਠ ਬੋਲਿਆ। ਰਾਜਾ ਤਾਂ ਫੌਜਾਂ ਚੜ੍ਹਨ ਨੂੰ ਤਿਆਰ ਬੈਠਾ ਜੀ। ਮਹਾਰਾਜ ਉਹ ਤਾਂ ਬੜੀ ਤੁਹਾਡੀ ਸਿਫਤ ਕਰਦਾ ਰਹਿੰਦਾ ਜੀ। ਹਾਂਜੀ, ਅਰਾਵਰ ਕੋ ਪਾਵਨ ਲਖ ਪਾਵਨ। ਹਾਂਜੀ, ਚਾਹਤ ਹਿਰਦੇ ਸਾਂਝ ਕੋ ਪਾਵਨ। ਗਰੀਬ ਨਿਵਾਜ, ਉਹ ਤਾਂ ਤੁਹਾਡੇ ਪਵਿੱਤਰ ਚਰਨ ਕਮਲਾਂ ਨੂੰ ਆਪਣੇ ਘਰ 'ਚ ਪਵਾਉਣਾ ਚਾਹੁੰਦਾ ਵੀ ਮਹਾਰਾਜ ਮੇਰੇ ਘਰ ਆਉਣ ਸੱਚੇ ਪਾਤਸ਼ਾਹ। ਹਾਂਜੀ, ਆਨ ਭਰਿਓ ਕਾਰਜ ਅਬ ਐਸੋ, ਪਠਿਓ ਵਕੀਲ ਗਇਓ ਕਹਿ ਜੈਸੋ। ਪਰ ਮਹਾਰਾਜ ਕੰਮ ਹੀ ਇਹੋ ਜਿਹਾ ਬਣ ਆਇਆ, ਵਕੀਲ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਕੰਮ ਕੀ ਹੈ ਰਾਜੇ ਨੂੰ। ਹਾਂਜੀ, ਸਗਿਅਨ ਕੇ ਲਾਗੀ ਅਬ ਆਵੇ, ਹਾਂਜੀ ਚਾਹੇ ਅਜਾਇਬ ਬਸਤ ਦਿਖਾਵੇ। ਵੀ ਹੁਣ ਸਗਾਈ ਵਾਲੇ ਆ ਰਹੇ ਆ, ਲਾਗੀ ਆ ਰਹੇ ਆ, ਅਤੇ ਮਹਾਰਾਜ ਅਸੀਂ ਉਹਨੂੰ ਵਸਤੂਆਂ ਵਿਖਾਉਣੀਆਂ ਚਾਹੁੰਦੇ ਹਾਂ। ਵਿਖਾਓ ਵਸਤੂਆਂ ਜਿਹੜੀਆਂ ਤੁਹਾਡੀਆਂ ਹੈਗੀਆਂ, ਵਿਖਾ ਦਿਓ ਵੀ ਦੱਸੋ ਗੁਰੂ ਘਰ ਦੀ ਵਸਤੂ ਨੂੰ ਆਪਣੀ ਕਹਿਣਾ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਗੁਰੂ ਘਰ ਦੀ ਵਸਤੂ ਨੂੰ ਆਪਣੀ ਕਹਿਣਾ ਇਹ ਤਾਂ ਨਿਆਂ ਨਹੀਂ ਨਾ ਹੈਗਾ ਜੀ। ਹਾਂਜੀ, ਗੁਰ ਘਰ ਬਿਨਾਂ ਅਪਰ ਥਲ ਨਾਹੀਂ। ਹਾਂਜੀ, ਬਾਰ ਬਾਰ ਜਾਂ ਤੇ ਪੱਠ ਪਾ ਵੀ ਇਸ ਕਰਕੇ ਵਧੀਆ ਵਸਤੂਆਂ ਵਿਖਾਉਣੀਆਂ ਨੇ, ਗੁਰੂ ਘਰ ਤੋਂ ਬਗੈਰ ਹੈ ਹੀ ਸਾਡਾ ਕੋਈ ਨਹੀਂ, ਇਸ ਕਰਕੇ ਬਾਰ ਬਾਰ ਸਾਨੂੰ ਭੇਜ ਰਿਹਾ ਰਾਜਾ। ਹਾਂਜੀ, ਬਣੇ ਆਪ ਕੋ ਵੀ ਅਬ ਐਸੇ। ਅਤੇ ਮਹਾਰਾਜ ਤੁਹਾਨੂੰ ਵੀ ਇੰਝ ਕਰਨਾ ਚਾਹੀਦਾ, ਵੇਖੋ ਗੁਰੂ ਸਾਹਿਬ ਨੂੰ ਸਲਾਹ ਦੇ ਰਿਹਾ। ਰਾਜੇ ਸੰਗ ਰਹੇ ਰਸ ਜੈਸੇ, ਵੀ ਰਾਜੇ ਨਾਲ ਪਿਆਰ ਬਣਿਆ ਰਵੇ। ਆਖੋ ਵਾਹਿਗੁਰੂ ਵਾਹਿਗੁਰੂ। ਥੋੜ੍ਹਾ ਜਿਹਾ ਪ੍ਰਸੰਗ ਹੋਰ ਹੈ, ਸੁਣ ਲਓ। ਹਾਂਜੀ, ਜੇ ਬਾਈਸ ਧਾਰ ਕੇ ਈਸ਼, ਸਭ ਕੇ ਸੀਸਨ ਪਰ ਆਤੀਸ਼। ਫਿਰ ਉਹਨੇ ਗੱਲ ਵੀ ਕੀਤੀ, ਕਈ ਬੰਦੇ ਬੇਨਤੀ ਕਰਦੇ ਆ ਪਰ ਬੇਨਤੀ ਵਿੱਚ ਹੁਕਮ ਲਪੇਟ ਕੇ ਦਿੰਦੇ ਆ। ਆਖੋ ਵਾਹਿਗੁਰੂ ਵਾਹਿਗੁਰੂ। ਵੀ ਜਾਂ ਤਾਂ ਸਿੱਧਾ ਹੀ ਕਹਿ ਦਿਓ ਵੀ ਸਾਡਾ ਹੁਕਮ ਹੈ, ਕਹਿੰਦੇ ਇਹੋ ਹੀ ਆ ਵੀ ਬੇਨਤੀ ਕਰ ਰਹੇ ਹਾਂ, ਪਰ ਬੇਨਤੀ 'ਚ ਹੁਕਮ ਹੁੰਦਾ ਜੀ। ਕਹਿੰਦਾ ਫਿਰ ਮਹਾਰਾਜ ਤੁਹਾਨੂੰ ਵੀ ਪਤਾ ਵੀ ਬਾਈ ਧਾਰ ਦੇ ਰਾਜਿਆਂ ਦਾ ਮੁਖੀ ਹੈ ਇਹ ਸਾਰਾ ਦਾ, ਇਹ ਭੀਮ ਚੰਦ ਰਾਜਾ। ਹਾਂਜੀ, ਪਰਬਤ ਪਤ ਸਮਸਰਨ ਹੈ ਕੋਈ, ਵੀ ਉਹਦੇ ਬਰਾਬਰ ਹੋਰ ਕੋਈ ਰਾਜਾ ਹੀ ਨਹੀਂ ਹੈਗਾ ਪਹਾੜੀ। ਸਕਲ ਰੀਤ ਤੇ ਦੀਰਘ ਸੋਈ, ਹਰ ਪ੍ਰਕਾਰ ਨਾਲ ਉਹੋ ਹੀ ਵੱਡਾ ਹੈ। ਹਾਂਜੀ, ਉਚਿਤ ਆਪ ਕੋ ਰਸ ਹੀ ਰੱਖਣ, ਤੇ ਕਿੱਡਾ ਹੌਸਲਾ ਵਧਿਆ। ਕਹਿੰਦਾ ਇਸ ਕਰਕੇ ਤੁਹਾਨੂੰ ਉਹਨਾਂ ਨਾਲ ਪਿਆਰ ਹੀ ਰੱਖਣਾ ਚਾਹੀਦਾ,
ਮਿੱਠੀ ਜੀ ਧਮਕੀ ਦਿੱਤੀ ਜੀ, ਮਿੱਠੀ ਜੀ ਧਮਕੀ। ਹਾਂਜੀ, ਪੂਰੋ ਸਭ ਹੀ ਕੀ ਅਭਿਲਾਖਣ, ਵੀ ਤੁਸੀਂ ਉਹਦੀ ਇੱਛਾ ਪੂਰੀ ਕਰੋ, ਬਾਕੀਆਂ ਦੀ ਵੀ ਪੂਰੀ ਕਰਦੇ ਹੀ ਹੋ। ਦੋਵੇਂ ਦਿਸ਼ ਸਾਂਦਰ ਹੈ ਸ਼ੁਭ ਬਾਤੀ, ਦੋਵੇਂ ਪਾਸੇ ਸੰਧੀ ਰਵੇ, ਵਧੀਆ ਮਾਹੌਲ ਬਣਿਆ ਰਵੇ। ਡਰੇ ਜੇ ਸਗਰੇ ਬ੍ਰਿੰਦ ਅਰਾਤੀ, ਤੇ ਵੈਰੀ ਡਰ ਕੇ ਰਹਿੰਦੇ ਆ, ਆਸੇ ਪਾਸੇ ਕੋਈ ਖੰਘੇਗਾ ਨਹੀਂ, ਉਹਨੂੰ ਪਤਾ ਵੀ ਗੁਰੂ ਜੀ ਦਾ ਸਾਥੀ ਭੀਮ ਚੰਦ ਹੈ, ਮਹਾਰਾਜ ਬੜਾ ਫਾਇਦਾ ਹੋਏਗਾ ਤੁਹਾਨੂੰ। ਹਾਂਜੀ, ਕਾਰਜ ਪਰੈ ਪਰਸਪਰ ਘਨੇ, ਸੋ ਸੁਖੇ ਨਹੀਂ ਤਤ ਛਿਨ ਬਣੇ। ਮਹਾਰਾਜ ਬੜੇ ਕਾਰਜ ਆਣ ਬਣਦੇ ਹੈ, ਉਹ ਫਿਰ ਸਾਰੇ ਕਾਰਜ ਸੌਖੇ ਹੋ ਜਾਣਗੇ। ਇਸ ਤਰੀਕੇ ਨਾਲ ਕੋਤਵਾਲ ਸਿਖਾਉਂਦਾ ਜੀ ਮਹਾਰਾਜ ਨੂੰ, ਪਰ ਸਾਹਮਣੇ ਕਿਹੜਾ ਕੋਈ ਨਿਆਣਾ ਬੈਠਾ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਹਮਣੇ ਕੌਣ ਬੈਠਾ? ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਇਹਨੂੰ ਗੱਲ ਨੂੰ ਸਮਝ ਲਿਓ ਪਹਿਲਾਂ। ਮਹਾਰਾਜ ਹੱਥ ਹੀ ਦੇ ਦੇਣਾ ਜੀ, ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ, ਹੱਥ ਹੀ ਦੇਤਾ, ਮੁੜ ਇਹਨਾਂ ਵਾਪਸ ਨਹੀਂ ਕਰਨਾ। ਜਦੋਂ ਗੁਰੂ ਸਾਹਿਬ ਨੇ ਵਾਪਸ ਮੰਗਣਾ ਨਾ ਹੱਥੀ, ਇਹਨਾਂ ਨੇ ਅੱਗੋਂ ਅੱਖਾਂ ਵਿਖਾਉਣੀਆਂ ਜੀ। ਫਿਰ ਗੁਰੂ ਸਾਹਿਬ ਜੇ ਜੰਗ ਕਰਨ, ਇਹਨਾਂ ਨੇ ਗਲਤ ਪ੍ਰਚਾਰ ਕਰਨਾ ਵੀ ਹੱਥ ਹੀ ਬਦਲੇ ਗੁਰੂ ਜੀ ਲੜ ਰਹੇ ਨੇ, ਅਤੇ ਹੁਣ ਵੀ ਹੱਥ ਹੀ ਬਦਲੇ ਪ੍ਰਚਾਰ ਕਰਨਾ ਵੀ ਹੱਥ ਹੀ ਨਹੀਂ ਦਿੱਤਾ ਅਤੇ ਤਾਂ ਜੰਗ ਹੋਈ। ਗੱਲ ਤਾਂ ਧੋਖੇ ਦੀ ਹੈ। ਕੋਤਵਾਲ ਆ ਕੇ ਸਮਝਾ ਰਿਹਾ, ਪਰ ਉਹਨੂੰ ਇਹ ਨਹੀਂ ਪਤਾ ਵੀ ਸਾਹਮਣੇ ਕੌਣ ਬੈਠਾ ਜੀ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਗੁਰੂ ਸਾਹਿਬ ਪੂਰੇ ਨੇ, ਅਤੇ ਪੂਰਿਆਂ ਸਤਿਗੁਰਾਂ ਨੂੰ ਕੋਈ ਛੱਲ ਥੋੜ੍ਹੀ ਸਕਦਾ ਜੀ, ਮਹਾਰਾਜ ਨੂੰ ਕੋਈ ਛੱਲ ਨਹੀਂ ਸਕਦਾ। ਸੋ ਇੱਥੋਂ ਤੱਕ ਇਹ ਪ੍ਰਸੰਗ ਹੈ, ਅਗਲੀ ਕਥਾ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਹੁਣ 2-4 ਮਿੰਟ ਗੁਰਮੰਤਰ ਦਾ ਜਾਪ ਕਰੋ, ਫਿਰ ਖੀਮਾ ਮੰਗੀਏ। ਪਿਆਰ ਨਾਲ ਗੱਜ ਕੇ ਕਹੋ ਜੀ, ਵਾਹਿਗੁਰੂ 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 ਗੱਜ ਕੇ ਵਾਹਿਗੁਰੂ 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 ਸਤਿਗੁਰੂ ਦੀ ਮਿਹਰ ਕਰਨ, ਭੁੱਲਾਂ ਦੀ ਮਾਫ਼ੀ ਬਖਸ਼ਿਸ਼ ਕਰਨੀ। ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ।